brings me down. Cold inside like when she leaves, I slowly leave the ground. हाँ जी दोस्तों की हाल चाल ने, उम्मीदा सारे वधिया होंगे। मैं हैगा दयाकरन, तुसी देख रहे हो दयाकरन व्लॉग्स। जिवें कि थोड़े वास्ते बहुत सारे मॉडिफिकेशन ट्रैवल व्लॉग्स फूड या इवेंट्स व्लॉग लैके आउंदा रहना है, तो अज कुछ थोड़े वास्ते स्पैशल है। वैसे मैं कभी ट्रैक्टर व्लॉग नहीं किया, ऑलमोस्ट एक दो बारी ही किए होंगे, वो भी थोड़ी डिमांड से। अज भी थोड़ी बहुत जबरदस्त डिमांड सी। अपना भरा आया जग्गा, ठीक है, जग्गे बॉस ना जाना जाता है। भाई की हाल चाल है? सत श्री अकाल वीर जी, ठीक ठाक हो? तो वैसे भाई इंस्टाग्राम से यूट्यूब से बहुत फेमस है, फेमस वीडियोज़ करके नहीं है, फेमस अपने काम करके है। तो ताड़ी भी बहुत सारी डिमांड सी, कई बार मैं भी रीलां शेयर करदा बाई दियाँ, कुछ भी करदा, तो मैं क्या अज थोड़ा डिटेल भी दिने कि बाई एक्चुअली करता की है, तो किमें किमें है, तो की बाई का सिस्टम है, इतों तक पहुँचा किमें, ठीक है। जगह पा पहले तो मैं मेरा वैलकम है मेरे चैनल के उत्ते, ठीक है, ढा वैलकम है जी। नहीं नवाने जो बंदे को पहुंचे जे, नहीं नहीं नवाने नहीं, धन्यवाद ਤੁਹਾਡਾ। हां नहीं कोई भरा ਦਾ ਬੜਾ ਸਾਥ ਆ। बाकी गल तुम फेमस की कहने तो फेमस है ताे करके, नहीं नहीं चलो रल मिल के भरा ताकि मेहनत है थोड़ी। तो जगह पर मैं चाहता कि मेरे व्यूवर्स को पहले तुम अपने बारे थोड़ा दस दौ भी तुम कितों बिलोंग करते हो, ठीक है, तुम शुरू किमें किया काम, थोड़ा नाम एक्चुअल की है, किस ना वर्कशॉप है, आप करते की हैं? अपना नाम वैसे जोड़ा सीधा वा घरद ने वह रखिया जगजीत सिंह, मेरे दादा जी ने रखा ही जगजीत सिंह जग्गा, ठीक है जी। तो वर्कशॉप का नाँ हाँ है श्री गुरु तेग बहादुर ट्रैक्टर वर्कशॉप। अपना सर जोड़ा जिला है वो गुरदासपुर आ, तहसील बटाला वा, डाकखाना घुमाण। तो वर्कशॉप हाँ वैसे तो हैगी चक भगतूपुर, यानी हाँ पिंड की, पिंड अपना भगतूपुर है। अपने तो इतने सिर्फ कह सकते हैं भी दो चार दुकाना सड़ के गड़ी उधनवाल, पर उधनवाल के नाँ से ज़्यादा नाँ वजदा वा, तो चैनल जो भगतूपुरी के नाँ से वजदा वा, ठीक ठीक है। तो जग्गा बहुत साडे चैनल का नाम है जिहड़ा साडे हरमीत भाई ने रखा, तुहानू पता ही आ। वो भी जिद्दण अपना यूट्यूब चैनल बनया ही साडा वीर सुखमन 1575 जिन्हों ट्रैक्टर स्टैंड के नाँ दे मतलब पूरा वर्ल्ड जानता है ना, वो भी आए भाजी होनी, तो चैनल में कहें भी आह ना रखना ही। तो फिर दोवें भरावान ने रल के, तो हरमीत भाई ने फिर डिसाइड किया भी नहीं जग्गा ट्रैक्टर बॉस। एक हफ्ता ना डिलीट करता रहा मैं, नहीं यार ना इदा का लगता नहीं मैनू भी कुछ ज़्यादा ओवर हो रहा वा। तो सुखमन भाजी कहें भी जग्गा ट्रैक्टर PGI रखना वा, तो हरमीत भाई आते भी जग्गा ट्रैक्टर बॉस रखना, जग्गा ट्रैक्टर जग्गा ट्रैक्टर बॉस हरमीत भाई ने रखा जी, ठीक है। तो जग्गे भाई जी मान लो ये चीज़ है ना, तुम इतने लाइक काम की करते हो, लाइक ट्रैक्टर जोड़े ने, मैं मोस्टली चलो लोगों को यही पता कि तुम टर्बो करके ज़्यादा फेमस हो है ना, पर एक्चुअल असं कला मॉडिफिकेशन का करते हैं, टर्बोज लाने या की करते होर की करते हैं इतने गराज? वैसे वे भाजी रिपेयर तो आप टोटल सारी करते हैं, ठीक है जी। पहला जो भी ट्रैक्टर की रिपेयर होंगी A to Z ओवरऑल कोई भी वर्क, ठीक है जी। सिर्फ पेंट नहीं करते आप कला, बाकी जो ट्रैक्टर की मतलब अंदरूनी कोई फॉल्ट हो सारा ही जो नवा पुराना ट्रैक्टर कोई भी रिपेयर करते हैं। पर हुण जदों दा तुहाडा चैनल प्रमोट होया थोड़ा जिहा उहदे चक्कर दे विच सिर्फ अपने को सिर्फ मॉडिफिकेशन ही चल रही है इस टाइम, मॉडिफिकेशन की भी मतलब कह सकते हैं भी 2-2.5-3-3 महीने की बुकिंग चल रही है, चल रही है। हाँ जी ठीक है। तो असल दे विच जिहड़ी आपां मॉडिफिकेशन काफ़ी टाइम की करते हैं, पर उदों तुहानू पता जदों ना समझ होवे चैनल नहीं बनया हैगा ते काम लोकल करदे आ, कोई तो डेरगा भरा हुंदा सी उहदा करके दे दिंदा, उत्तों बड़ी गाड़ी आ जांदा सी, इह सिस्टम ही। मतलब तुसीं हुण दस्सदा कि भाई वर्ल्ड वाइड वैसे फेमस है, ठीक है, दसण दी भी लोड़ नहीं, तुहानू पता ही है, पर फिर गल जगह पर उत्थे आउंदी आ भी इत्थे क्वेश्चन बहुत सारे आ जांदे है ना, आपां नाल नाल दिखाउणे वी नाल नाले क्वेश्चन भी करांगे जरूर। आपां हुण चलदे अंदर, तुहानू सारी डिटेल देवांगे भी किद्दां किद्दां असीं बाइक कित्थों किद्दां इत्थों तक पहुंचिया, ठीक है, की काम करते हैं वो भी दिखाने, थोड़ू ट्रैक्टर वर्क करते भी दिखावे एंड तक, ठीक है। तुम वैसे स्टार्टिंग देखे होंगे तो नंबर भी चलाऊंगा स्क्रीन पर, जे किसी ने कोई काम करा दूर नेड़े वाले ने भी वो फोन करके या व्हाट्सएप से मैसेज करके भी आ सकता है, तो आप बाई की वर्कशॉप दिखाने फिर अगर गल कर, नहीं बाई की नहीं ताड़ी नहीं अपना भरावा नहीं बाई है, तो मैं भी दस देना, मैं कभी किसी दसिया नहीं, मैं भी लोकल हाँ इतों बाई के घरों, मेरा फार्म हाउस ऑलमोस्ट सारा 3-4 किलोमीटर दूरी है, तो जे कोई आए तो साइंस जरूर इतने मिल सकता, कहने का मतलब कि नित आना जाना भरा का साई है, तो पर अगे साडा मौका नहीं मिलया इस चीज़ का, अं तो ब्लॉग नहीं दिता, पर हम थोड़ी डिमांड ही बहुत ज़्यादा सी बाई ने, तुम इन्ना प्यार दिता कि बाई मेरे भी लगे कि आपको बाई में यह प्रमोट करना चाहिए, होर लोगों को भी लड़ है इस चीज़ा की, तो तुम वो भी लै सकते हो सेवा बाई को। वीर जी कहें भी तुम अपना नंबर नहीं दिता है किसी, फिर जो मैं थोड़े को आना तो वीडियो अपलोड करते फिर मैं परेशानी आती है, इदा ही है ना, इस करके दया करन भाजी आते तो हफ्ते बाद पर अपनी फोटो नहीं खिंचन देंगे ना वीडियो बना देंगे, पर फिर भी चोरी चोरी बना लेंगे। ये साडे हरमीत भाजी, ठीक है जी, जिन्होंने चैनल का नाम रखा वा, तो ये वैसे मैं दस देना भी साडा भरा भी आ, मेरा भी भरा है,
ਆਲਮੋਸਟ ਅਸੀਂ ਰੋਡ ਟ੍ਰਿਪਸ ਕੀਤੇ ਆ ਬਾਈ ਨੂੰ ਤੁਸੀਂ ਜਾਣਦੇ ਹੋਵੋਗੇ ਤੇ ਪਰ ਇਹ ਜੱਗੇ ਦਾ ਬਹੁਤ ਵਧੀਆ ਫਰੈਂਡ ਵੀ ਹੈ ਤੇ ਨਾਲ ਉਦਾਂ ਹੈਲਪਫੁਲ ਵੀ ਹੈ ਤੇ ਕਿਉਂਕਿ ਕਈ ਚੀਜ਼ਾਂ ਵਿੱਚ ਕਿਸੇ ਨਾ ਕਿਸੇ ਦਾ ਹੱਥ ਹੁੰਦਾ ਠੀਕ ਹੈ ਹੁਣ ਮੈਨੂੰ ਵੀ ਕੋਈ ਲੋੜ ਹੁੰਦੀ ਹੈ ਮੇਰੇ ਨਾਲ ਇਹ ਹੁੰਦੇ ਆ ਤੇ ਇਹ ਤਾਂ ਜੱਗੇ ਭਰਾ ਨਾਲ ਵੀ ਪੂਰੀ ਸਾਂਝ ਆ ਤੇ ਇਸ ਕਰਕੇ ਅਸੀਂ ਰਲ ਮਿਲ ਕੇ ਚੱਲਦਾ ਤੇ ਪਰ ਬਹੁਤ ਵਧੀਆ ਬਾਈ ਮਤਲਬ ਹਰੇਕ ਚੀਜ਼ 'ਚ ਹੈਲਪ ਕਰਦਾ ਤੇ ਉਹ ਮੌਜੂਦਾ ਸਰਪੰਚ ਵੀ ਹੈ ਤੇ ਅਸੀਂ ਇਹਨੂੰ ਸਰਪੰਚ ਕਹਿ ਕੇ ਵੀ ਕਹਿ ਦਿੰਦੇ ਹਾਂ ਤੇ ਆਈ ਡੀ 'ਤੇ ਵੀ ਲਿਖਿਆ ਕਈ ਬੰਦੇ ਪੁੱਛਦੇ ਹੁੰਦੇ ਆ ਕਿ ਸਰਪੰਚ ਕਾਸਟ ਤੁਹਾਡੀ ਲਿਖੀ ਅਸੀਂ ਮੈਂ ਤਾਂ ਦੱਸ ਦਿੰਦਾ ਵੀ ਕਾਸਟ ਨਹੀਂ ਹੈਗੀ ਰਮੀਜ਼ ਦੀ ਇਹ ਐਕਚੁਅਲੀ ਸਰਪੰਚ ਵੀ ਹੈ ਤੇ ਇਹ ਬਾਈ ਦਾ ਇੱਕ ਚੀਜ਼ ਹੋਰ ਆ ਦਿਆਕਰਨ ਭਾਜੀ ਹਾਂਜੀ ਇਹ ਫਰੈਂਡ ਨਹੀਂ ਹੈਗਾ ਵਾਕਿਆ ਮੇਰਾ ਭਰਾ ਵਾ ਨਹੀਂ ਵੱਡਾ ਲਾ ਲਓ ਜਾਂ ਛੋਟਾ ਨਹੀਂ ਇੱਕ ਚੀਜ਼ ਹੋਰ ਦੱਸ ਦੇ ਤੁਹਾਨੂੰ ਅਸੀਂ ਮਤਲਬ ਨਾ ਫੇਸ ਲੌਕ ਲਾਇਆ ਹੋਇਆ ਮੈਂ ਆਪਣਾ ਸਿਰਫ ਮੈਂ ਆਪਣਾ ਲਾਇਆ ਵਾ ਠੀਕ ਹੈ ਤੇ ਉਹ ਜਮੀਰ ਭਾਈ ਨੇ ਮੈਨੂੰ ਫੋਨ ਦਿੱਤਾ ਹੈ ਗਿਫਟ ਕੀਤਾ ਵਾ ਜਿਹੜੇ ਆਮ ਵੀਡੀਓ 'ਚ ਮਿਲਦੇ ਤੁਸੀਂ ਤੇ ਉਹ ਫੇਸ ਲੌਕ ਮੇਰਾ ਲੱਗਾ ਆ ਵਾ ਪਰ ਉਹ ਭਾਜੀ ਦੇ ਮਤਲਬ ਚਿਹਰੇ ਤੋਂ ਵੀ ਲੌਕ ਖੁੱਲ ਜਾਂਦਾ ਵਾ ਖੁੱਲ ਜਾਂਦਾ ਓਕੇ ਜੱਗੇ ਭਰਾ ਨੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਇਸ ਗੱਲ ਦੀ ਕਿ ਤੁਸੀਂ ਇੰਨਾ ਪਿਆਰ ਬਾਈ ਨੂੰ ਦਿੰਦੇ ਹੋ ਤੇ ਇੱਥੇ ਉਹਦੀ ਯਾਦਗਿਰੀ ਵੀ ਤੁਸੀਂ ਬਣਾਈ ਹੈ ਬਾਈ ਨੇ ਸਪੈਸ਼ਲ ਉਹਦਾ ਪੋਸਟਰ ਬਣਾਇਆ ਉਹ ਬਾਈ ਉਹਦਾ ਤਕੜਾ ਫੈਨ ਹੈ ਤੇ ਉਹ ਤੁਹਾਨੂੰ ਬਾਈ ਦੇ ਇੰਸਟਾਗ੍ਰਾਮ ਤੋਂ ਪਤਾ ਵੀ ਲੱਗ ਜੂ ਤੇ ਚਲੋ ਕਦੀ ਮੌਕਾ ਮਿਲਦਾ ਤੇ ਇੱਥੇ ਆਪਾਂ ਨੂੰ ਵਿਜ਼ਿਟ ਵੀ ਕਰਾਉਂਦੇ ਉਹ ਵੀ ਟਰੈਕਟਰ ਲਵਰ ਸੀ ਬਹੁਤ ਤਕੜਾ ਜੱਗੇ ਭਰਾ ਚਲੋ ਬਹੁਤਿਆਂ ਨੂੰ ਨਹੀਂ ਪਤਾ ਤੇ ਮੈਨੂੰ ਤਾਂ ਪਤਾ ਕਿਉਂਕਿ ਚਲੋ ਅਸੀਂ ਨਾਲ ਰਹੇ ਹੁਣ ਜੱਗੇ ਭਾਅ ਜਿੱਦਾਂ ਟਰੈਕਟਰ ਨੇ ਹੈ ਨਾ ਆਪਣੇ ਕੋਲ ਸਾਰੇ ਇਹ ਕੀ ਕੰਮ ਲਈ ਆਏ ਨੇ ਅਤੇ ਕਿੱਥੋਂ ਕਿੱਥੋਂ ਆਏ ਨੇ ਥੋੜ੍ਹਾ ਛੇਤੀ ਛੇਤੀ ਦੱਸੀ ਜਾਇਓ ਆਪਾਂ ਇੱਧਰੋਂ ਸ਼ੁਰੂ ਕਰ ਲੈਂਦੇ ਹਾਂ ਇਹ ਟਰੈਕਟਰ ਸਿਰਫ ਵੱਡੇ ਭਾਅ ਜੀ ਸਿਰਫ ਓਨਲੀ ਮੋਡੀਫਿਕੇਸ਼ਨ ਚੱਲ ਰਹੀ ਹੈ ਆਈਟਮ ਸਾਰੇ ਟਰੈਕਟਰਾਂ ਦੀ ਠੀਕ ਹੈ ਜੀ ਇਹ ਟਰੈਕਟਰ ਦੀ ਮੋਡੀਫਿਕੇਸ਼ਨ ਹੋਈ ਆ ਵਿਦ ਟਰਬੋ ਲੱਗੀ ਆ ਇਹ ਟਰੈਕਟਰ ਲੋਕਲ ਸਾਡੇ 5-7 ਕਿਲੋਮੀਟਰ ਤੋਂ ਹੀ ਆ ਠੀਕ ਹੈ 5 ਕਿਲੋਮੀਟਰ ਤੋਂ ਪੱਟੀਵਾਲ ਪਿੰਡ ਤੋਂ ਠੀਕ ਹੈ ਬਾਊ ਭਾਈ ਦਾ ਟਰੈਕਟਰ ਆ ਠੀਕ ਹੈ ਠੀਕ ਆ ਤੇ ਇਹਦੀ ਮੋਡੀਫਿਕੇਸ਼ਨ ਕਰਕੇ ਵਿਦ ਟਰਬੋ ਲਾ ਕੇ ਇਹ ਡੱਕਿਆ ਤਿਆਰ ਆ ਟਰੈਕਟਰ ਟਰਾਈ ਲੈਣ ਲੱਗੇ ਸੀ ਆਪਾਂ ਦੀ ਤੇ ਇਹ ਟਰੈਕਟਰ ਸਾਡੇ ਕੋਲ ਜਿਹੜਾ ਆਇਆ ਆ ਇਹ ਚੰਡੀਗੜ੍ਹ ਤੋਂ ਆਇਆ ਵਾ ਅੱਛਾ ਯਾਨੀ ਕਿ ਸਾਡੇ ਰਮੀਤ ਭਰਾ ਦਾ ਫੇਮਸ ਜਿਹੜਾ ਸ਼ਹਿਰ ਆ ਚੰਡੀਗੜ੍ਹ ਉੱਥੋਂ ਆਇਆ ਚੰਦੋ ਮਾਜਰਾ ਤੋਂ 2013 ਮਾਡਲ ਆ ਇਹਨੂੰ ਵੀ ਆਪਾਂ ਟਰਬੋ ਲਾਵਾਂਗੇ ਵਿਦ ਮੋਡੀਫਿਕੇਸ਼ਨ ਠੀਕ ਆ ਜਿੱਦਾਂ ਵੀਡੀਓ 'ਚ ਵਹਿੰਦੇ ਤੁਸੀਂ ਟੱਪਦੇ ਨੱਚਦੇ ਠੀਕ ਹੈ ਤੇ ਇਹ ਟਰੈਕਟਰ ਜਿਹੜਾ ਸਾਡੇ ਕੋਲ ਆਇਆ ਹੈਗਾ ਮਨਾਵਾਂ ਪਿੰਡ ਆ ਰਾਜੋ ਕੇ ਪੱਟੀ ਤਰਨ ਤਾਰਨ ਜ਼ਿਲ੍ਹੇ ਤੋਂ ਆਇਆ ਇਹ 2018-19 ਵਾਲਾ ਟਰੈਕਟਰ ਆ ਠੀਕ ਹੈ ਜੀ ਇਹਨੂੰ ਵੀ ਸਾਡੀ ਟੀਮ ਜਿਹੜੀ ਆ ਮਲਕੀਤ ਸਾਡਾ ਲਾ ਰਿਹਾ ਟਰਬੋ ਠੀਕ ਆ ਪੂਰੇ ਜੋਰੀ ਵਰਗ ਚੱਲ ਰਿਹਾ ਵਾ ਇਹ ਸਾਡਾ ਬੁੱਧੂ ਫੋਰਮੈਨ ਸਾਰੇ ਤੁਸੀਂ ਵੀਡੀਓ 'ਚ ਵਹਿੰਦੇ ਜੇ ਮਲਕੀਤ ਨੂੰ ਬੁੱਧੂ ਨੂੰ ਵੀ ਇਹ ਵੀ ਟਰੈਕਟਰ ਸਾਡੇ ਤੋਂ 20-25 ਕਿਲੋਮੀਟਰ ਦੀ ਦੂਰੀ 'ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਟਰੈਕਟਰ ਆ ਅਤੇ ਇਹਨੂੰ ਵੀ ਟਰਬੋ ਲੱਗ ਰਹੀ ਆ ਫੋਰਮੈਨ ਡਿਆ ਲਾਉਣ ਬੁੱਧੂ ਇਹ ਬਾਲਸਰਾਂ ਜੋਧਿਆਂ ਦਾ ਟਰੈਕਟਰ ਆ ਅੰਮ੍ਰਿਤਸਰ ਏਰੀਆ ਰਈਆ ਏਰੀਆ ਹਾਂਜੀ ਠੀਕ ਹੈ ਅਤੇ ਇਹ ਟਰੈਕਟਰ ਹੈਗਾ ਵਾ ਇਹ ਵੀ ਰਈਏ ਏਰੀਏ ਦਾ ਟਰੈਕਟਰ ਆ ਭਿੰਡਰ ਪਿੰਡ ਤੋਂ ਠੀਕ ਹੈ 2011-12 ਵਾਲਾ ਟਰੈਕਟਰ ਇਹਨੂੰ ਟਰਬੋ ਲੱਗ ਰਹੀ ਹੈ ਓਨਲੀ ਟਰਬੋ ਟਰੈਕਟਰ ਹੈ ਜਿੰਨੇ ਵੇਖ ਰਹੇ ਨੇ ਇਹ ਵੀ ਖੜੇ ਨੇ ਇਹ ਟਰੈਕਟਰ ਭਾਜੀ 36-30 2018 ਮਾਡਲ ਆ ਠੀਕ ਹੈ ਜੀ ਇਹਦੀ ਮੋਡੀਫਿਕੇਸ਼ਨ ਜਿਹੜੀ ਹੋ ਗਈ ਆ ਠੀਕ ਹੈ ਇਹ ਟਰੈਕਟਰ ਜ਼ਿਲ੍ਹਾ ਮੋਗਾ ਪਿੰਡ ਖੋਸਾ ਪਾਂਡੋ ਉੱਥੇ ਦਾ ਟਰੈਕਟਰ ਆ ਹਾਂਜੀ ਤੇ ਇਹ ਟਰੈਕਟਰ ਹੈਗਾ ਵਾ 2019 ਮਾਡਲ ਠੀਕ ਹੈ ਜੀ 18-19 ਮਾਡਲ ਆ ਇਹ ਟੰਡਵਾੜ ਪਿੰਡ ਆ ਤੇ ਫਲੌਰ ਏਰੀਆ ਤਹਿਸੀਲ ਫਲੌਰ ਦਾ ਟਰੈਕਟਰ ਆ ਤੇ ਹੈਪੀ ਫੋਰਮੈਨ ਆ ਇਹ ਆਪਣਾ ਬ੍ਰਦਰ ਆ ਛੋਟਾ ਰਣਜੀਤ ਲੇਕਿਨ ਭਾਈ ਤੁਹਾਨੂੰ ਮੇਰੇ ਦਿਮਾਗ 'ਚ ਨਾ ਇੱਕ ਕੁਐਸਚਨ ਆ ਸਾਰਿਆਂ ਦੇ ਹੋਊਗਾ ਵੀਡੀਓ ਵੇਖ ਵੀ ਰਹੇ ਨੇ ਹੁਣ ਪਹਿਲੀ ਤਾਂ ਗੱਲ ਆ ਵੀ ਟਰਬੋ ਲਾਉਣ ਦੀ ਲੋੜ ਕਿਉਂ ਮਹਿਸੂਸ ਹੁੰਦੀ ਹੈ ਇਹ ਟਰੈਕਟਰ ਪਹਿਲਾਂ ਇੰਨੇ ਕੈਪੇਬਲ ਨਹੀਂ ਬਣੇ ਜਾਂ ਕੀ ਹੋਇਆ ਵਾ ਕਿ ਜਾਂ ਇੱਕ ਲੋਕਾਂ ਨੂੰ ਟ੍ਰੈਂਡ ਹੀ ਹੋ ਗਿਆ ਵੀ ਮੈਂ ਵੀ ਟਰਬੋ ਲਾਉਣਾ ਕੀ ਸਿਸਟਮ ਕੀ ਹੈ ਇਹ ਨਹੀਂ ਭਾਜੀ ਟ੍ਰੈਂਡ ਨਹੀਂ ਹੈਗਾ ਇਹ ਸਿਰਫ ਸਾਡੀ ਜ਼ਰੂਰਤ ਵਾ ਆਪਾਂ ਕਹਿ ਸਕਦੇ ਜਿੱਦਾਂ ਵੀ ਜੇ ਆਪਾਂ ਦੂਜੇ ਇਨਸਾਨ ਨੂੰ ਤਗੜਾ ਹੋਣਾ ਤਾਂ ਸਾਨੂੰ ਜਿਮ ਜਾਣਾ ਪਊ ਪ੍ਰੋਟੀਨ ਖਾਣਾ ਪਊ ਜਿੱਦਾਂ ਰਮੀਤ ਭਾਜੀ ਵੇਖੋ ਮੇਰੇ ਤੋਂ 12 ਸਾਲ ਛੋਟੇ ਆ ਪਰ ਵੇਖਣ ਨੂੰ ਵੱਡੇ ਲੱਗਦੇ ਠੀਕ ਹੈ ਨਾ ਗੱਲ ਇੱਦਾਂ ਹੀ ਟਰੈਕਟਰ ਆ ਕਹਿ ਸਕਦੇ ਹਾਂ ਵੀ ਇਹ ਟਰੈਕਟਰ ਜਿਮ ਆ ਓਕੇ ਠੀਕ ਹੈ ਇੱਥੇ ਸਿਰਫ ਟਰੈਕਟਰ ਤਗੜੇ ਕੀਤੇ ਜਾਂਦੇ ਆ ਠੀਕ ਹੈ ਜਿਹੜਾ ਟਰੈਕਟਰ 50-55 HP ਦਾ ਵਾ ਉਹ 70 HP 65 HP ਦਾ ਵਰਕ ਆਪਣਾ ਜਿਹੜਾ ਕਰਦਾ ਵਾ ਠੀਕ ਹੈ ਤੇ ਉਹ ਤੁਹਾਨੂੰ ਅਸੀਂ ਆਪਣੇ ਭਰਾਵਾਂ ਕੋਲ ਪੁਛਾਵਾਂਗੇ ਵੀ ਠੀਕ ਹੈ ਜਿੰਨਾ ਦੇ ਆਪਾਂ ਮੋਡੀਫਿਕੇਸ਼ਨ ਟਰੈਕਟਰ ਕੀਤੇ ਹੋਏ ਆਈਟਮ ਸਾਡੇ ਕੋਲ ਬੈਠੇ ਵੀ ਆ ਵੱਡੇ ਵੀਰ ਜੀ ਠੀਕ ਆ ਉਹ ਦੱਸ ਦੇਣਗੇ ਫਰਕ ਪੈਂਦਾ ਨਹੀਂ ਪੈਂਦਾ ਕਿੰਨਾ ਪੈਂਦਾ ਜੇ ਪੈਂਦਾ ਤਾਂ ਕਿੰਨਾ ਪੈਂਦਾ ਠੀਕ ਹੈ ਜੀ ਠੀਕ ਆ ਜਾਂ ਕੰਪਨੀ ਵੱਲੋਂ ਕੋਈ ਨੁਕਸ ਨਹੀਂ ਹੈਗਾ ਟਰੈਕਟਰਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਲੱਗੇ ਸਾਰੇ ਨਵੇਂ ਲੱਗੇ ਹੋਏ ਆ ਠੀਕ ਹੈ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਵੀ ਟਰੈਕਟਰ ਦੇ ਵਿੱਚ ਨੁਕਸ ਹੀ ਤਾਂ ਸਾਡੇ ਕੋਲ ਨਹੀਂ ਠੀਕ ਹੈ ਕੰਪਨੀ ਫਿਟਰ ਜਿੰਨੀ ਪਾਵਰ ਉਸ ਹਿਸਾਬ ਨਾਲ ਆਪਾਂ ਚੱਲਦੇ ਨਹੀਂ ਠੀਕ ਹੈ ਜੀ ਠੀਕ ਹੈ ਇਸ ਕਰਕੇ ਆਪਾਂ ਨੂੰ ਲੋੜ ਪੈ ਰਹੀ ਹੈ ਮੋਡੀਫਿਕੇਸ਼ਨ ਦੀ ਔਰ ਜਿਹੜਾ 65-70 HP ਟਰੈਕਟਰ ਲਵਾਂਗੇ 50-55 HP ਦਾ ਉਹਨਾਂ ਕੰਮ ਉਹ ਕਰੇਗਾ ਮੋਡੀਫਿਕੇਸ਼ਨ ਤੋਂ ਬਾਅਦ ਔਰ ਡੀਜ਼ਲ ਖਰਚਾ ਨਹੀਂ ਵਧੇਗਾ ਇਹ ਨਹੀਂ ਹੈਗਾ ਕਿ ਆਪਾਂ ਮੋਡੀਫਿਕੇਸ਼ਨ ਤੋਂ ਬਾਅਦ ਬਹੁਤ ਜ਼ਿਆਦਾ ਖਰਚਾ ਵੱਧ ਜੂਗਾ ਨਹੀਂ ਵਧੇਗਾ ਓਕੇ ਇਹ ਵੀ ਚੱਕਰ ਨਹੀਂ ਹੈਗਾ ਨਹੀਂ ਵਧੇਗਾ ਜੀ ਠੀਕ ਹੈ ਬਿਲਕੁਲ ਨਹੀਂ ਵਧੇਗਾ
ਬਾਕੀ ਤੁਹਾਡੇ ਮਾਂ ਤੇ ਡਿਪੈਂਡ ਆ ਡਿਪੈਂਡ ਕਰਦਾ ਹਾਂਜੀ ਹੁਣ ਜਿਵੇਂ ਜਿਵੇਂ ਇੱਕ ਚੀਜ਼ ਲੋਕਾਂ ਦੇ ਦਿਮਾਗ 'ਚ ਬੜੀ ਵੱਡੀ ਕਨਫਿਊਜ਼ਨ ਹੈ ਇੱਕ ਹੈ ਨਾ ਮੰਨ ਲਓ ਹੁਣ ਆਪਾਂ ਸੋਨਾਲੀਕਾ ਹੀ ਖੜਾ ਆਪਣੇ ਕੋਲੇ ਹੈ ਨਾ ਹਾਂਜੀ ਇਹਦੇ ਉੱਤੇ ਇਹਨਾਂ ਨੇ ਲਿਖਿਆ ਹੁੰਦਾ 750 DI ਹੈ ਨਾ ਹਾਂਜੀ ਇਹਦੇ ਮਾਡਲ ਨੰਬਰ ਆ ਗਿਆ ਹੈ ਨਾ ਹਾਂਜੀ ਹਾਂਜੀ ਤੇ ਕਈਆਂ ਟਰੈਕਟਰਾਂ ਜਿਵੇਂ ਮੰਨ ਲਓ ਹੁਣ ਇਹ 55 ਵੀ ਆਉਂਦਾ ਲਿਖਿਆ ਹੈ ਨਾ ਹਾਂਜੀ ਇੱਕ ਬਹੁਤ ਸਾਰੇ ਲੋਕਾਂ ਦੇ ਦਿਮਾਗ 'ਚ ਇੱਕ ਵਹਿਮ ਹੁੰਦਾ ਵਾ ਕਿ ਇਹ 55 ਲਿਖਿਆ ਮੀਨਸ ਕਿ 55 ਹਾਰਸ ਪਾਵਰ ਇੱਦਾਂ ਹੁੰਦਾ ਜਾਂ ਕੀ ਹੁੰਦਾ ਜ਼ਰੂਰੀ ਸਾਰੇ ਟਰੈਕਟਰਾਂ ਦਾ ਇੱਦਾਂ ਨਹੀਂ ਹੁੰਦਾ ਓਕੇ ਮਹਿੰਦਰਾ 'ਚ ਇੱਦਾਂ ਹੁਣ ਮਹਿੰਦਰਾ 'ਤੇ ਆਉਂਦਾ 555 ਅਰਜਨ ਹਾਂਜੀ ਉਹ ਉਹਨਾਂ ਦਾ ਸੀਰੀਅਲ ਨੰਬਰ ਆ ਠੀਕ ਹੈ ਮਤਲਬ ਹਾਂ ਕਈ ਲੋਕ 52 HP ਦਾ ਟਰੈਕਟਰ ਹੁੰਦਾ 52 HP ਦਾ ਹਾਂਜੀ ਠੀਕ ਜੇ 605 ਆ ਉੱਤੇ ਲਿਖਿਆ ਹੁੰਦਾ 605 ਕੰਪਨੀ ਕਈ ਵਾਰ ਉੱਤੇ 60 ਵੀ ਲਿਖ ਦਿੰਦੀ ਕਈ ਵਾਰ 57 ਲਿਖ ਦਿੰਦੀ ਠੀਕ ਆ ਜੀ ਉਹ ਕਿੰਨੇ ਹਾਰਸ ਪਾਵਰ ਹੁੰਦਾ ਹੁੰਦਾ 57 HP ਜਿਹੜਾ 3630 ਆਉਂਦਾ ਇਹ ਕਿੰਨਾ ਹੁੰਦਾ ਇਹ 3630 ਜਿਹੜਾ ਸਰ ਸੁਪਰ ਆ ਓਕੇ ਇਹ ਹੋਏਗਾ 50 HP ਕੈਟਾਗਰੀ ਚ ਅੱਛਾ ਉਹਦੇ ਚ 48 HP ਕੈਟਾਗਰੀ ਚ ਵੀ ਟਰੈਕਟਰ ਆਏ ਇਹਨਾਂ ਦੇ ਕਹਿ ਸਕਦੇ 3302 ਠੀਕ ਹੈ 24 ਆ ਹੁਣ 50 ਕਰਤੇ ਉਹ ਵੀ ਕੰਪਨੀ ਨੇ ਕਿ ਹੁਣ ਮੰਨ ਲਓ 3630 ਆ ਹਨਾ ਇਹ ਬੜਾ ਫੇਮਸ ਆ ਵੈਸੇ ਮਾਲਵੇ ਚ ਵੀ ਜਾਂ ਉਧਰ ਵੀ ਹਨਾ ਸਾਰੇ ਪਾਸੇ ਬੜਾ ਫੇਮਸ ਆ ਤੇ ਇਹ ਜੇ ਮੰਨ ਲਓ ਇਹਦੀ ਆਪਾਂ ਹਾਰਸ ਪਾਵਰ ਟਰਬੋ ਲਾਉਨੇ ਆ ਇਹਨੂੰ ਹਨਾ ਇਹ ਕਿੰਨੀ ਇਹਦੀ ਹੋ ਜਾਂਦੀ ਹੈ ਇਹ ਸਰ 10 ਤੋਂ 12 15 HP ਆਪਣੀ ਪ੍ਰੋਡਿਊਸ ਕਰਦਾ ਜਿਸ ਤਰੀਕੇ ਨਾਲ ਆਪਾਂ ਚਲਾਉਨੇ ਆ ਚਲਾਉਨੇ ਓਕੇ ਠੀਕ ਔਰ ਜਿਸ ਤਰੀਕੇ ਨਾਲ ਆਪਾਂ ਨੂੰ ਪਾਵਰ ਦਿੰਨੇ ਆ ਹੁਣ ਇਹਨੂੰ ਆਪਾਂ ਟਰਬੋ ਲਾਉਣਦੇ ਆ ਕਿ ਖੋਲਣਦੇ ਨਹੀਂ ਸਾਰੇ ਨੂੰ ਟਰਬੋ ਲੱਗ ਰਿਹਾ ਟਰਬੋ ਲੱਗਦਾ ਕਿਵੇਂ ਥੋੜਾ ਜਿਹਾ ਸਿਸਟਮ ਇਹ ਵੀ ਦੱਸੋ ਲੋਕਾਂ ਦੇ ਦਿਮਾਗ 'ਚ ਨਾ ਵੀ ਕਨਫਿਊਜ਼ਨ ਆ ਵੀ ਟਰਬੋ ਵਾਸਤੇ ਜੀ ਸਾਰਾ ਕੁਝ ਬਦਲਣਾ ਪੈਂਦਾ ਕੋਈ ਕਹਿੰਦੇ ਜੀ ਇਕੱਲਾ ਹੀ ਟਰਬੋ ਚੁੱਕ ਕੇ ਉੱਤੇ ਬਸ ਲਾ ਦੇਣਾ ਹਵਾਲੇ ਫਿਲਟਰ ਤੱਕ ਇਹਦਾ ਕੀ ਹੁੰਦਾ ਵੈਸੇ ਮੈਨੂੰ ਪਤਾ ਸਰ ਜੀ ਕਹਿ ਸਕਦੇ ਆ ਆਪਾਂ ਟਰਬੋ ਲਾਉਣਾ ਔਰ ਇੱਕ ਖਾਲੀ ਗਲੂਕੋਸ਼ ਲਾਉਣਾ ਕਿਸੇ ਇਨਸਾਨ ਨੂੰ ਉਹਦੇ ਬਰਾਬਰ ਆ ਠੀਕ ਹੈ ਅਗਰ ਆਪਾਂ ਸਿੰਪਲ ਟਰਬੋ ਲਾ ਦਾਂਗੇ ਬਿਨਾਂ ਕਿਸ਼ ਇੰਜਨ ਨੂੰ ਛੇੜੇ ਪੰਪ ਨੂੰ ਛੇੜੇ ਜਾਂ ਟਰਬੋ ਨੂੰ ਛੇੜੇ ਬਹੁਤ ਜ਼ਿਆਦਾ ਵਰਕ ਨਹੀਂ ਕਰੇਗਾ ਠੀਕ ਹੈ ਹਾਂਜੀ ਨਹੀਂ ਕਰੇਗਾ ਇਹਦੀ ਸਾਰੀ ਸੈਟਿੰਗ ਹੋਏਗੀ ਪੰਪ ਦੀ ਮੋਡੀਫਿਕੇਸ਼ਨ ਹੋਏਗੀ ਪੰਪ ਦੀ ਸੈਟਿੰਗ ਹੋਏਗੀ ਜਿੱਦਾਂ ਤੁਸੀਂ ਵੇਖ ਸਕਦੇ ਆ ਵੇਖਿਓ ਸਵਰਾਜ ਨੂੰ ਆ ਪੰਪ ਨਹੀਂ ਆਉਂਦਾ ਆਪਾਂ ਵੀਡੀਓ 'ਚ ਵਿਖਾ ਸਕਦੇ ਹਾਂ ਠੀਕ ਆ ਜਿਹੜੇ ਜਿਹੜੇ ਕਿਸਾਨ ਭਰਾਵਾਂ ਕੋਲ ਸਵਰਾਜ ਟਰੈਕਟਰ ਹੋਵੇਗਾ ਜੇ ਪੂਰਾ ਕੰਪਲੀਟ ਟਰੈਕਟਰ ਹੋਇਆ ਨਹੀਂ ਆ ਹੋ ਰਿਹਾ ਵਾ ਠੀਕ ਹੈ ਜੀ ਠੀਕ ਆ ਤੇ ਆਪਾਂ ਵੇਖ ਸਕਦੇ ਹਾਂ ਇਹ ਸਵਰਾਜ ਨੂੰ ਪੰਪ ਨਹੀਂ ਆਉਂਦਾ ਇਹ ਆਪਾਂ ਲਾਇਆ ਹਾਂਜੀ ਠੀਕ ਹੈ ਹੋਰ ਆਪਾਂ ਇਹਦੇ 'ਚ ਕੀ ਕੀ ਕੀਤਾ ਹੋਰ ਸਾਰੇ ਨੂੰ ਟਰਬੋ ਲੱਗ ਰਹੀ ਆ ਅੱਛਾ ਇਹ ਟਰਬੋ ਹੈ ਹਾਂ ਇਹ ਟਰਬੋ ਹੁੰਦਾ ਵੀ ਐਕਚੁਅਲ ਜਿਹੜੇ ਬੰਦੇ ਨੂੰ ਨਹੀਂ ਪਤਾ ਤੇ ਇਹ ਵੈਸੇ ਟਰਬੋ ਜਿਹੜਾ ਹੈ ਇਹ ਪਹਿਲਾਂ ਜੇ ਆਪਾਂ ਟਰਬੋ ਨਹੀਂ ਲਾਉਂਦੇ ਤੇ ਅਦਰਵਾਈਜ਼ ਇਹ ਕਿੱਦਾਂ ਵਰਕ ਕਰਦਾ ਫਿਰ ਇਹ ਇਹਦਾ ਟਰਬੋ ਐਕਚੁਅਲੀ ਹੁੰਦਾ ਕੀ ਹੈ ਮਤਲਬ ਇਹਨੂੰ ਕਿਉਂ ਟਰਬੋ ਕਿਹਾ ਜਾਂਦਾ ਸਰ ਟਰਬੋ ਜਿਹੜਾ ਹੈਗਾ ਵਾ ਕਹਿ ਸਕਦੇ ਕਿ ਆਕਸੀਜਨ ਇੱਕ ਠੀਕ ਹੈ ਜਿੱਦਾਂ ਕੋਈ ਥੱਕਿਆ ਇਨਸਾਨ ਕਾਫੀ ਸਾਹ ਚੜਿਆ ਹੋਵੇ ਠੀਕ ਆ ਅਗਰ ਆਪਾਂ ਨੂੰ ਆਕਸੀਜਨ ਲਾ ਦਾਂਗੇ ਬਿਲਕੁਲ ਸੌਖਾ ਹੋ ਜਾਏਗਾ ਸਾਹ ਲੈਣ ਦੇ ਵਿੱਚ ਉਹਨੂੰ ਤਕਲੀਫ ਨਹੀਂ ਆਵੇਗੀ ਠੀਕ ਆ ਉਹਦਾ ਸਟੈਮਿਨਾ ਹੋਰ ਵੱਜੇਗਾ ਇਸੇ ਤਰੀਕੇ ਨਾਲ ਟਰਬੋ ਆ ਟਰਬੋ ਕਹਿ ਸਕਦੇ ਆ ਵੀ ਪਿਸਟਨ ਜਦੋਂ ਚੱਲਦਾ ਜੋ ਜ਼ੋਰ ਲੱਗਦਾ ਬੈਕਅਪ ਟਾਰਕ ਨਹੀਂ ਮਿਲਣਾ ਉਹ ਟਰੈਕਟਰ ਦਾ ਪਿਸਟਨ ਖਲੋਣ ਪੈਂਦਾ ਲੇਕਿਨ ਇਹਦਾ ਬੂਸਟ ਇੰਨਾ ਜ਼ਿਆਦਾ ਪਿਸਟਨ ਨੂੰ ਰੁਕਣ ਨਹੀਂ ਦਿੰਦਾ ਇੰਜਨ ਨੂੰ ਚਲਾਉਂਦਾ ਵਧੋ ਵਧੀ ਚਲਾਉਂਦਾ ਮਤਲਬ ਇਹ ਫਰੈਸ਼ ਪ੍ਰੋਪਰ ਜਿਹੜਾ ਕੀ ਹੈਗਾ ਮਤਲਬ 에ਅਰ ਜਿਹੜੀ ਆ ਉਹਨੂੰ ਇਹ ਦਿੰਦਾ ਹਾਂਜੀ 에ਅਰ ਆਉਂਦੀ ਆ ਜੀ 에ਅਰ ਜਾਂਦੀ ਪਿਸਟਨ ਦੇ ਵਿੱਚ ਹੋਰ ਕੋਈ ਆਪਣੇ ਕੋਲੋਂ ਕੁਝ ਨਹੀਂ ਬਣਾਉਂਦਾ ਠੀਕ ਹੈ ਪਹਿਲਾਂ ਪਿਸਟਨ ਜਿਹੜਾ ਇੰਜਨ ਹਵਾ ਆਪ ਲੈਂਦਾ ਵਾ ਠੀਕ ਹੈ ਟਰਬੋ ਉਹਨੂੰ ਹਵਾ ਆਪ ਦਿੰਦਾ ਬਸ ਇੰਨਾ ਫਰਕ ਹੈ ਉਹਨੂੰ ਸੌਖਾ ਕਰਦਾ ਸੌਖਾ ਕਰ ਦਿੰਦਾ ਹੁਣ ਇਹ ਟਰਬੋ ਵਾਸਤੇ ਫਿਰ ਇਹ ਪਾਈਪਸ ਵਗੈਰਾ ਜਾਂ ਵੀ ਆਪਾਂ ਅਲਟਰ ਕੀਤੀਆਂ ਹੁੰਦੀਆਂ ਹਾਂਜੀ ਹਾਂਜੀ ਸਾਰਾ ਜਿਹੜਾ ਹੈਗਾ ਵਾ ਇਹ ਮਤਲਬ ਤਿਆਰ ਕਰਨਾ ਪੈਂਦਾ ਠੀਕ ਹੈ ਇਹਦੇ ਵਿੱਚ ਕੰਪਨੀ ਵੱਲੋਂ ਕੋਈ ਚੀਜ਼ ਨਹੀਂ ਹੁੰਦੀ ਕੋਈ ਚੀਜ਼ ਨਹੀਂ ਹੁੰਦੀ ਹੁਣ ਇੱਕ ਚੀਜ਼ ਇਹ ਵੀ ਦੱਸਿਓ ਵੀ ਲਾਈਕ ਇਹਦੇ ਵਿੱਚ ਆਪਾਂ ਇਹਦਾ ਹੁਣ ਇੱਕ ਪੰਪ ਦੱਸਿਆ ਹਨਾ ਇਹ ਵੀ ਬਦਲਣਾ ਪੈਂਦਾ ਹੈ ਜਿੱਦਾਂ ਟਰਬੋ ਨਹੀਂ ਪੰਪ ਬਦਲਣਾ ਨਹੀਂ ਪੈਂਦਾ ਪੰਪ ਦੇ ਵਿੱਚ ਸਮਾਨ ਚੇਂਜ ਹੁੰਦਾ ਹੋਰ ਵੀ ਇੰਜਨ ਚ ਆਪਾਂ ਕੋਈ ਚੀਜ਼ ਨਹੀਂ ਕਰਦੇ ਨਹੀਂ ਇਹ ਇੰਜਨ ਚ ਚੇਂਜ ਕਰਨ ਦੀ ਲੋੜ ਨਹੀਂ ਹੈਗੀ ਲੋੜ ਨਹੀਂ ਕਿਚਾ ਤੇ ਹੋ ਵੀ ਜਾਂਦੀ ਹੈ ਚੇਂਜ ਜੇ ਹੋਰ ਪਾਵਰ ਦੀ ਲੋੜ ਆ ਐਕਸਟਰਾ ਪਾਵਰ ਜਿਹਨੂੰ ਕਹਿੰਦੇ ਆਪਾਂ ਠੀਕ ਉਹ ਵੀ ਹੋ ਜਾਂਦਾ ਉਹ ਵੀ ਹੋਵੇ ਤੇ ਹੁਣ ਇੱਕ ਚੀਜ਼ ਇਹ ਵੀ ਦੱਸਿਓ ਵੀ ਉਹਦੇ ਦਿਮਾਗ 'ਚ ਇਹ ਵੀ ਹੋਊਗਾ ਵੀ ਜਿਹਦਾ ਟਰੈਕਟਰ ਟਰਬੋ ਨਹੀਂ ਆਉਂਦੇ ਹਨਾ ਇਹ ਸਾਰਿਆਂ ਨੂੰ ਪਤਾ ਹਨਾ ਵੀ ਚਲੋ ਕੋਈ ਬਹੁਤ ਵੱਡੇ ਵਾਲੇ ਹਾਂਜੀ ਆਉਂਦੇ ਹੋਣਗੇ ਛੋਟੇ ਨਹੀਂ ਹਨਾ 50 HP ਤੋਂ ਉੱਪਰ ਆਉਂਦੇ ਹੋਣਗੇ ਇਹ ਜਿਹੜੇ ਜਦੋਂ ਆਪਾਂ ਟਰਬੋ ਇਹਦੇ 'ਚ ਲਾਉਂਦੇ ਟਰਬਰ ਫਿਰ ਕੰਪਨੀ ਮੇਡ ਹੁੰਦੇ ਨੇ ਕਿ ਜਾਂ ਆਪਾਂ ਮੋਡੀਫਾਈ ਕਰਦੇ ਹਾਂ ਜਾਂ ਓਰੀਜਨਲ ਹੁੰਦੇ ਨੇ ਕੀ ਹੁੰਦਾ ਟਰਬੋ ਓਰੀਜਨਲ ਹੁੰਦਾ ਪਰ ਇਹ ਟਰੈਕਟਰ ਨੂੰ ਟਰਬੋ ਨਹੀਂ ਆਉਂਦਾ ਨਹੀਂ ਆਉਂਦਾ ਹਾਂਜੀ ਠੀਕ ਹੈ ਚਲੋ ਇਹ ਵੀ ਗੱਲ ਕਲੀਅਰ ਹੋ ਗਈ ਇਹ ਕੰਪਨੀ ਦੇ ਓਰੀਜਨਲ ਟਰਬੋ ਆ ਠੀਕ ਹੈ ਇਹ ਟਰਬੋ ਮੈਂ ਕਹਿ ਸਕਦੇ ਇਹ ਨਹੀਂ ਹੈਗਾ ਕਿ ਟਰਬੋ ਲਾਈ ਸਾਲ 6 ਮਹੀਨੇ 'ਚ ਉੱਡ ਜਾਏਗਾ ਨਹੀਂ ਉੱਡੇਗਾ ਠੀਕ ਹੈ ਉਹ ਵੀ ਕੋਈ ਚੱਕਰ ਟਰੈਕਟਰ ਦੇ ਇੰਜਨ ਨੂੰ ਕੋਈ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਸਰ ਉਹਦੀ ਆਪਾਂ ਗਾਰੰਟੀ ਵਾਰੰਟੀ ਦਿੰਦੇ ਹਾਂ ਉਹ ਗਾਰੰਟੀ ਸਰ ਟਰਬੋ ਦੀ ਗਾਰੰਟੀ ਹੈ ਓਕੇ ਟਰਬੋ ਦੀ ਗਾਰੰਟੀ ਹੈ ਠੀਕ ਹੈ ਤੇ ਇਹਨਾਂ ਤੇਲ ਵੀ ਵੱਧ ਘੱਟ ਨਹੀਂ ਖਾਂਦਾ ਸਰ ਡੀਜ਼ਲ ਘੱਟ ਜਾਏਗਾ ਜਿਹੜੇ ਤਰੀਕੇ ਨਾਲ ਆਪਾਂ ਸੈਟਿੰਗ ਕਰਾਂਗੇ ਡੀਜ਼ਲ ਕਰਾਂਗੇ ਠੀਕ ਹੈ ਬਾਕੀ ਚਲਾਉਣ ਤੇ ਵੀ ਡਿਪੈਂਡ ਆ ਅਗਰ ਆਪਾਂ ਤੁੰਨ ਤੁੰਨ ਵਾਵਾਂਗੇ ਜਦੋਂ ਪਾਵਰ ਇੰਨੀ ਬਣ ਜਾਣੀ ਫੇਰ ਡੀਜ਼ਲ ਵੱਧ ਵੀ ਖਾ ਸਕਦਾ ਵੱਧ ਵੀ ਖਾ ਸਕਦਾ ਇਹ ਵੀ ਗੱਲ ਪਰ ਉਦਾਂ ਡੀਜ਼ਲ ਘੱਟ ਖਾਏਗਾ ਜਦੋਂ ਆਪਾਂ ਨਾਰਮਲ ਚਲਾਉਨੇ ਆ ਘੱਟ ਖਾਏਗਾ ਠੀਕ ਹੈ ਹਾਂਜੀ ਚਲੋ ਆਜੋ ਅੱਗੇ ਚੱਲਦੇ ਆ ਵੀ ਅੰਦਰ ਤੇ ਭਾਜੀ ਹੁਣੀ ਮੈਂ ਜਿਹੜਾ ਟਰੈਕਟਰ ਲੈਣਾ ਆਇਆ ਜੋ ਹੋਣੇ ਤੁਹਾਨੂੰ ਬਾਅਦ ਚ ਮਿਲਾਉਨੇ ਇਹਨਾਂ ਨਾਲ ਸਾਰਿਆਂ ਨਾਲ ਤੇ ਇੱਧਰ ਭਾਜੀ ਇੱਧਰ ਫੇਰ 36 30 ਖੜੇ ਮੈਂ ਜਗੇ ਮੈਂ ਕਿ
ਅੱਛਾ ਉਹਦੇ ਚ ਕੀ ਮੋਡੀਫਿਕੇਸ਼ਨ ਉਹਦੇ ਚ ਸਰ ਟੈਂਕ ਦਾ ਸਮਾਨ ਕੋ ਚੇਂਜ ਕਰਨਾ ਪੈਂਦਾ ਕੁਝ ਪੰਪ ਚੋਂ ਚੇਂਜ ਕਰਨਾ ਅੱਛਾ ਹੌਸ ਪਾਵਰ ਵਧਾਉਣਾ ਹੌਸ ਪਾਵਰ ਵਧਾਵਾਂਗੇ ਇਹ ਟਰੈਕਟਰ ਸਾਡੇ ਕੋਲ ਜਿਹੜਾ ਹੈਗਾ ਵਾ ਭੂਆ ਖੇੜੀ ਫਤਿਹਗੜ੍ਹ ਸਾਹਿਬ 2020 ਮਾਡਲ ਟਰੈਕਟਰ ਜੀ 20 ਟਰੈਕਟਰ ਬਹੁਤ ਘੱਟ ਚੱਲਿਆ ਤਕਰੀਬਨ ਸਾਰੇ ਟਰੈਕਟਰ ਨਵੇਂ ਲੱਗੇ ਹੋਏ ਆਪਾਂ ਦੇਖ ਸਕਦੇ ਹਾਂ ਇਹ ਵੀ 20 ਮਾਡਲ ਆ ਇਹ ਹਰਮੀਤ ਭਾਈ ਦੇ ਬੁੱਕ ਕੀਤਾ ਟਰੈਕਟਰ ਓਕੇ ਪਰ ਇਹਦੀ ਮੋਡੀਫਿਕੇਸ਼ਨ ਪਹਿਲਾਂ ਵੀ ਹੋਈ ਸੀ ਓਕੇ ਕਿਉਂ ਹਰਮੀਤ ਭਾਈ ਪਹਿਲਾਂ ਮੋਡੀਫਿਕੇਸ਼ਨ ਹੋਈ ਸੀ ਅੱਕੇ ਪਏ ਸੀਗੇ ਉਹ ਵੀ ਵਿਚਾਰੇ ਮਤਲਬ ਕਿ ਟਰੈਕਟਰ ਤੇ ਪੈਸੇ ਲਾਏ ਇੱਥੋਂ ਕਿਸੇ ਨੇ 10 ਪਾਈ ਆ ਤੇ ਉਹ ਵੀਰ ਦਾ ਫੋਨ ਆਇਆ ਕਿ ਵੀਰ ਜੀ ਮੈਂ ਬੜੇ ਪੰਗੇ ਲਏ ਮੈਂ ਬਹੁਤ ਜ਼ਿਆਦਾ ਤੰਗ ਵਾਂ ਮੇਰਾ ਟਰੈਕਟਰ ਉਹਦਾ ਚੱਲਦਾ ਨਹੀਂ ਕਿੱਦਾਂ ਭਾਈ ਤੁਸੀਂ ਆਪਣੇ ਟਰੈਕਟਰ ਵੀਡੀਓ ਚਲਾਉਂਦੇ ਹੋ ਵੀਰ ਜੀ ਜੇ ਵੀਡੀਓ ਵਾਂਗੂ ਟਰੈਕਟਰ ਚਲਾਉਣੇ ਤਾਂ ਤੁਸੀਂ ਵਰਕਸ਼ਾਪ ਦੇ ਟਰੈਕਟਰ ਲਿਆਓ ਲਿਆਓ ਕਿ ਆਪਾਂ ਕਰਕੇ ਦਿੰਦੇ ਚਲਾ ਕੇ ਦਿੰਦੇ ਤੁਹਾਨੂੰ ਠੀਕ ਹੈ ਹੁਣ ਇਹ ਸਾਡਾ ਕੀਤਾ ਫੋਰਮੈਨ ਤੇ ਉਦੋਂ ਤੋਂ ਮੇਰੇ ਨਾਲ ਆ ਜਦੋਂ ਦਾ ਮੈਂ ਕੰਮ ਸਿੱਖਦਾ ਹਾਂ ਸਿੱਖਦਾ ਹਾਂ ਹਾਂਜੀ ਠੀਕ ਹੈ ਜਦੋਂ ਮੈਂ ਕੰਮ ਸਿੱਖਦਾ ਉਸ ਤੋਂ ਬਾਅਦ ਚ ਸਾਲ 2 ਸਾਲ ਬਾਅਦ ਨੂੰ ਆਪਣੇ ਨਾਲ ਲੈ ਗਿਆ ਤੇ ਅੱਜ ਵੀ ਮੇਰੇ ਨਾਲ ਕਿਉਂ ਕੀਤਾ ਜੀ ਅਨਮੋ ਕਰੋ ਉਦੋਂ ਦਾ ਨਾਲ ਆ ਕਿ ਹੁਣ ਨਾਲ ਆ ਤੇ ਰੁੱਸ ਵੀ ਜਾਂਦਾ ਕਦੀ ਕਦੀ ਇਹਦਾ ਪਰ ਜਾਂਦਾ ਨਹੀਂ ਕਿਤੇ ਜਾਂਦਾ ਨਹੀਂ ਕਿਤੇ ਨਹੀਂ ਆਪਾਂ ਪਿਆਰ ਇਦਾਂ ਹੀ ਹੁੰਦਾ ਹੀ ਹਾਂਜੀ ਹਾਂਜੀ ਇਹ ਜਿਹੜਾ ਟਰੈਕਟਰ ਤੁਹਾਨੂੰ ਦੱਸਿਆ ਵਾ ਇਹ ਆਇਆ ਆ ਟਰੈਕਟਰ ਚੱਕ ਪੱਖੀ ਫਾਜ਼ਿਲਕੇ ਤੋਂ ਫਾਜ਼ਿਲਕੇ ਤੋਂ ਹਾਂਜੀ ਫਾਜ਼ਿਲਕੇ ਤੋਂ ਆਇਆ 2021 ਮਾਡਲ 21 ਮਾਡਲ ਠੀਕ ਹੈ ਇਹ ਸਵਰਾਜ ਵੀ ਲੱਗੇ ਹੋਏ ਇਹ ਸਵਰਾਜ 2019 20 ਮਾਡਲ ਆ ਠੀਕ ਹੈ ਇਹ ਵੀ ਸਾਡੇ ਹਰਮੀਤ ਭਾ ਦਾ ਫੇਮਸ ਸੈਰ ਜਿਹੜਾ ਠੀਕ ਹੈ ਚੰਡੀਗੜ੍ਹ ਤੋਂ ਚੰਡੀਗੜ੍ਹ ਜਰਕ ਮਾਜਰਾ ਉੱਥੋਂ ਇਹ ਵੀ ਰਾਜ ਆ ਵੀ ਦੱਸਾਂਗੇ ਕਦੇ ਹੋਰ ਚੰਡੀਗੜ੍ਹ ਕਿਉਂ ਫੇਮਸ ਹੈ ਤੇ ਜੱਗੇ ਭਾਜੀ ਇੱਧਰ ਆਪਣੇ ਸਾਰੇ ਇਹ ਮੇਰਾ 4x4 ਜੌਂਡੀਅਰ ਆ ਗਏ ਇਹ ਸਾਰੇ ਤਕਰੀਬਨ ਸਰ 3 4x4 ਆ ਪਰ ਇੱਕ ਨੂੰ ਜਿਹੜੇ ਟਾਇਰ 4x4 ਵਾਲੇ ਪਏ ਆ ਇਹ ਮਾਡਲ ਪਹਿਲਾ ਵਾ 5410 ਓਕੇ ਆਪਾਂ ਵੇਖ ਸਕਦੇ ਹਾਂ 2011 ਮਾਡਲ ਟਰੈਕਟਰ ਆ ਠੀਕ ਹੈ ਜੀ ਇਹ ਸਰਪੰਚ ਸਾਹਿਬ ਦਾ ਟਰੈਕਟਰ ਆ ਇਹ ਆਇਆ ਸਾਡੇ ਕੋਲ ਧੌਲੇ ਪਿੰਡ ਤੋਂ ਬਰਨਾਲਾ ਜ਼ਿਲ੍ਹਾ ਤਪਾ ਤਹਿਸੀਲ ਬੱਲੇ ਹਾਂਜੀ ਇਹਦੇ ਟਾਇਰ ਵੀ 18 ਦੇ ਇਹਦੇ ਟਾਇਰ 18 ਦੇ ਆ ਓਕੇ ਕੰਪਨੀ ਤੇ 65 HP ਕਹਿੰਦੀ ਆ ਠੀਕ ਹੈ ਜੀ ਠੀਕ ਆ ਬਾਕੀ ਵੇਖਣ ਨੂੰ ਵੀਡੀਓ 'ਚ ਮਿਲੂਗਾ ਕਿਸ ਤਰੀਕੇ ਨਾਲ ਤੇ ਇਹ ਵਾਲਾ ਤੇ ਪ੍ਰੋਪਰ 4x4 ਆ ਇਹ ਪ੍ਰੋਪਰ 4x4 ਆ ਜੀ ਠੀਕ ਹੈ ਜੀ ਇਹ ਵੀਰ ਜੀ ਹੁਣੀ ਸਾਡੇ ਕੋਲ ਆਟਾ ਮਜ਼ਬੂਤ ਜਨਾਂ ਦਾ ਟਰੈਕਟਰ ਆ ਠੀਕ ਹੈ ਜੀ ਆਹੋ ਉਹਨਾਂ ਨੂੰ ਪੁੱਛਦੇ ਆ ਆਇਓ ਵੱਡੇ ਵੀਰ ਜੀ ਆ ਜਾਓ ਸਾਡੇ ਗ੍ਰਾਂਯਾ ਸਾਹਿਬ ਆ ਭਾਜੀ ਕਿੱਥੋਂ ਆਏ ਹੋ ਤੁਸੀਂ ਇਹ ਪਿੰਡ ਇਹਨਾਂ ਦਾ ਕੀੜੀ ਫਗਾਨਾ ਵਾ ਓਕੇ ਮਿੱਲ ਵਾਲਾ ਪਿੰਡ ਗੁਰਦਾਸਪੁਰ ਜ਼ਿਲ੍ਹਾ ਸਾਡਾ ਆਪਣਾ ਜ਼ਿਲ੍ਹਾ ਜਾਨੀ ਕਿ ਠੀਕ ਹੈ ਜੀ ਤੇ ਇਹ ਆਪਾਂ ਉਦੋਂ ਨਾ ਟਰੈਕਟਰ ਜਿਹੜਾ ਚਲਾਇਆ ਸੀ ਜਿਨ੍ਹਾਂ ਦੇ ਪਿੱਛੇ ਜੈਕ ਉਤਾਰ ਕੇ ਗੁੱਲੇ ਕੱਢ ਕੇ ਠੀਕ ਹੈ ਜੀ ਟਰੈਕਟਰ ਆਪਾਂ ਜੌਂਡੀਅਰ ਚਲਾਇਆ ਉਦੋਂ ਵੀਰ ਜੀ ਹੁਣੀ ਸਾਡੇ ਕੋਲ ਹੀ ਤੇ ਇਹ ਉਹਨਾਂ ਦਾ ਟਰੈਕਟਰ ਚਲਾ ਕੇ ਵੇਖਿਆ ਤੇ ਫਿਰ ਅਗਲੇ ਦਿਨ ਅੱਛਾ ਅਗਲੇ ਦਿਨ ਟਾਈਮ ਦਿੰਦੇ ਨਹੀਂ ਆਪਾਂ ਤਾਂ 2-3 ਮਹੀਨੇ ਬਾਅਦ ਦਿੰਦੇ ਆ ਪਰ ਭਰਾ ਨਾਲ ਪਿਆਰ ਇਹਨਾਂ ਵੀ ਨਹੀਂ ਕਹਿੰਦੇ ਰਾਤ ਬਰਾਤੇ ਮੈਂ ਭਾਜੀ ਫਿਰ ਵੀ ਕੋਈ ਗੱਲ ਨਹੀਂ ਆਪਾਂ 1.5 ਮਹੀਨੇ ਦਾ ਟਾਈਮ ਲਿਆ ਇਹਨਾਂ ਕੋਲ 1.5 ਮਹੀਨੇ ਬਾਅਦ ਟਰੈਕਟਰ ਦਵਾਂਗੇ ਦਵਾਂਗੇ ਵੀ ਭਾਈ ਥੋੜਾ ਦੱਸ ਸਕਦੇ ਹੋ ਵੀ ਤੁਸੀਂ ਤੁਹਾਨੂੰ ਕੀ ਲੋੜ ਮਹਿਸੂਸ ਹੋਈ ਵੀ ਤੁਹਾਨੂੰ ਲੱਗਿਆ ਵੀ ਇਹਨੂੰ ਮੈਨੂੰ ਅਲਟਰ ਕਰਾਉਣਾ ਚਾਹੀਦਾ ਹੈ ਕੋਈ ਕੰਪਨੀ ਹੈ ਮੈਂ ਮੰਨਦਾ ਵੀ ਕੰਪਨੀ ਉੱਤੇ ਵੈਸੇ ਕੁਝ ਹੁੰਦਾ ਨਹੀਂ ਪਰ ਫਿਰ ਵੀ ਤੁਹਾਨੂੰ ਕਿਉਂ ਲੱਗਿਆ ਵੀ ਮੈਨੂੰ ਇਹਨੂੰ ਮੋਡੀਫਿਕੇਸ਼ਨ ਜਿਹੜੀ ਪਾਵਰ ਘੱਟ ਹੈ ਜਾਂ ਕੀ ਰੀਜ਼ਨ ਕੀ ਹੈ ਵਾਏ ਤੁਸੀਂ ਇਹਦੇ ਕੋਲ ਜੱਗੇ ਭਾਗ ਕਿਉਂ ਆਏ ਵੀ ਇਹਦਾ ਕੀ ਕਰਾਉਣਾ ਸਾਡੀ ਸਮਝ ਮੁਤਾਬਕ ਤੇ ਕੰਪਨੀਆਂ ਇਸ ਟਾਈਮ ਤੇ ਜੱਗੇ ਬੌਸ ਦੇ ਥੱਲੇ ਨੇ ਉੱਪਰ ਨਹੀਂ ਅਸੀਂ ਕਹਿੰਦੇ ਜੋ ਅਸਲੀਅਤ ਹੈ ਇਹ ਟਰੈਕਟਰ 14 ਲੀਟਰ ਤੇਲ ਖਾਂਦਾ ਹੈ ਠੀਕ ਹੈ ਜੀ ਤੇ ਹੋਰ ਵੀ ਕਾਫੀ ਮੇਰੇ ਸੱਜਣੇ ਮਿੱਤਰਾਂ ਨੇ ਕਰਾ ਕੇ ਖੜੇ ਨੇ ਇਹਦੇ ਨਾਲ ਦੇ ਟਰੈਕਟਰ ਮੁੜ ਕੇ 8 ਲੀਟਰ ਤੇ 7 ਲੀਟਰ ਦਾ ਟਰੈਕਟਰ ਆ ਜਾਂਦਾ ਵਾ ਦੋ ਟਰੈਕਟਰ ਪਹਿਲਾਂ ਮੈਂ ਕਰਾ ਕੇ ਲਿਆ ਗਿਆ ਇੱਕ ਟਰੈਕਟਰ ਬਾਹਰ ਲੱਗਾ 3675 ਇੰਜਨ ਵਾਲਾ ਇੱਕ ਸਪੈਸ਼ਲ ਐਡੀਸ਼ਨ ਕਰਾ ਕੇ ਖੜਿਆ ਉਹ ਵੀ 10-11 ਲੀਟਰ ਖਾਂਦਾ ਸੀ ਉਹ ਹੁਣ 7 ਲੀਟਰ ਤੇਲ ਖਾਣ ਡਿਆ ਇੱਕ ਇੰਡੋ ਫਾਰਮ ਹੈ 75 HP ਉਹ ਵੀ 12 ਲੀਟਰ ਤੇਲ ਖਾਂਦਾ ਸੀ ਉਹ ਵੀ 6 ਲੀਟਰ ਤੇ ਆ ਗਿਆ ਤੇ ਜਾਨ ਜਿਹੜੀ ਆ ਸਾਡੇ ਮੁਤਾਬਕ 20 HP ਜਿਹੜੀ ਆ ਉੱਪਰ ਵੱਧ ਗਈ ਹੈ ਮੈਂ ਵੀ ਟਰੈਕਟਰ ਨੂੰ ਪਤਾ ਹੀ ਨਹੀਂ ਅੰਡਰਲੋਡ ਚੱਲਦੇ ਨੇ ਟਰੈਕਟਰ ਬਿਲਕੁਲ ਹੀ ਜਿੰਨੇ ਆਪਾਂ ਵੈਸੇ 10 ਤੋਂ 12 15 ਕਹਿੰਦੇ ਆ ਤੇ ਭਾਜੀ ਹੁਣੀ ਕਹਿ ਸਕਦੇ ਇਹਨਾਂ ਤੇਲ ਖਾ ਸਕਦੇ 20 HP ਟਰੈਕਟਰ ਵੱਧ ਕੱਢਦਾ ਜੀ ਤੇ ਜਿੰਨੇ ਕੇ ਪੈਸੇ ਲੈਂਦੇ ਨੇ 50-55 ਹਜ਼ਾਰ ਇਹ ਤੇ 2 ਮਹੀਨੇ ਜੀ ਪੂਰੇ ਹੋ ਜਾਂਦੇ ਤੇਲ ਦੇ ਹਿਸਾਬ ਦੇ ਨਾਲ ਇਹਦਾ ਮੁੱਲ ਕੋਈ ਨਹੀਂ ਹੈਗਾ ਜੀ ਤੇ ਔਰ ਸਾਡੀ ਸਮਝ ਦਾ ਇਹਨਾਂ ਵਰਗਾ ਮਤਲਬ ਕਿ ਬੰਦਾ ਵੀ ਤੁਸੀਂ ਨਹੀਂ ਇਹ ਦੇਖਿਆ ਸੈਟੀਸਫਾਈਡ ਹੋਏ ਸੀ ਪੂਰੇ ਸੈਟੀਸਫਾਈ ਦੋ ਟਰੈਕਟਰ ਚਲੇ ਗਏ ਤੀਜਾ ਉਹ ਤਿਆਰ ਆ ਚੌਥਾ ਇਹ ਕੰਪਨੀ ਉੱਪਰ ਨਹੀਂ ਹੈਗੇ ਇਹ ਬਾਕੀ ਵੀਰ ਜੀ ਹੁਣਾਂ ਦੀ ਚਲੋ ਨਾ ਨਾ ਇਹਨਾਂ ਦਿੰਦੇ ਆ ਕਹਿੰਦੇ ਹੁੰਦੇ ਵੀ ਡਾਕਟਰ ਬੜੇ ਤਰ੍ਹਾਂ ਦੇ ਹੁੰਦੇ ਆ ਠੀਕ ਹੈ ਇਹ ਉਹ ਡਾਕਟਰ ਆ ਜਿਹਨੂੰ ਨਬਜ ਫੜਨ ਦਾ ਪਤਾ ਲੱਗ ਗਿਆ ਅੱਛਾ ਜੀ ਸਾਡਾ ਚੈਲੰਜ ਹੈ ਠੀਕ ਹੈ ਇਹ ਨਹੀਂ ਕਰਦੇ ਅਸੀਂ ਚੈਲੰਜ ਕਰਨੇ ਆ ਕੰਪਨੀਆਂ ਸਾਰੀਆਂ ਨੂੰ ਜਿੰਨੇ ਕੰਪਨੀ ਨੇ ਆਪਣਾ ਓਰੀਜਨਲ ਟਰੈਕਟਰ ਲੈ ਆਉਣਾ ਉਹਨਾਂ ਦੀ ਪਰਫਾਰਮੈਂਸ ਚੈੱਕ ਕਰਾ ਦੇਣਾ ਤੇ ਤੇਲ ਦੀ ਐਵਰੇਜ ਚੈੱਕ ਕਰਾ ਦੇਣਾ ਜਿੰਨੇ ਟਰੈਕਟਰ ਸਾਡੇ ਪਿੰਡ 3 ਸੋਨਾ ਲਿਖ ਆਏ ਨੇ 12 ਲੀਟਰ ਤੇਲ ਖਾਣ ਰਹੇ ਨੇ ਜਿਹੜੇ ਇਹਨਾਂ ਨੇ ਮੋਡੀਫਾਈ ਕੀਤੇ ਨੇ ਟਰੈਕਟਰ ਉਹ 7 ਲੀਟਰ ਖਾਣ ਰਹੇ ਨੇ ਸਾਡਾ ਚੈਲੰਜ ਹੈ ਖੁੱਲ੍ਹਾ ਕੰਪਨੀਆਂ ਨੂੰ ਕੋਈ ਵੀ ਕੰਪਨੀ ਨਹੀਂ ਆਪਾਂ ਚੈਲੰਜ ਨਹੀਂ ਕਰਨਾ ਸਾਡੇ ਮੁਤਾਬਕ ਅਸੀਂ ਕਿਉਂਕਿ ਚੈਲੰਜ ਦੇ ਨਾਲ ਆਪਾਂ ਤੇਲ ਵੱਧ ਖਵਾ ਸਕਦੇ ਹਾਂ ਦੱਬ ਦੱਬ ਕੇ ਵਹੀ ਜਾਵਾਂਗੇ ਠੀਕ ਆ ਬਾਕੀ ਜਿਹੜੇ ਆਪਾਂ ਮੋਡੀਫਾਈ ਕੀਤੇ ਆ ਟਰੈਕਟਰ ਆਪਾਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ ਉਹ ਦੱਸਣਗੇ ਕਿੰਨਾ ਤੇਲ ਖਾ ਰਹੇ ਕਿੰਨਾ ਦੀ ਪਾਵਰ ਆ ਕਿਸੇ ਬੰਦੇ ਦਾ ਦਿਮਾਗ ਨਹੀਂ ਖਰਾਬ ਕਿਉਂਕਿ 50-55 ਹਜ਼ਾਰ ਰੁਪਏ ਲਾਏ ਨਵਾਂ ਟਰੈਕਟਰ ਲਿਆ ਕੇ ਇੱਥੇ ਅਸੀਂ 1000 ਰੁਪਏ ਟਰੈਕਟਰ ਵੇਖੇ ਨੇ ਵੀ ਜਿਹੜੇ ਲੋਕੀ 1000 ਰੁਪਏ ਪਾ ਕੇ ਏਜੰਸੀ ਸਿੱਧੇ ਇੱਥੇ ਛੱਡ ਕੇ ਜਾਂਦੇ ਨੇ
देखे है ना, तो किसी का दिमाग नहीं खराब कि 50-60 हज़ार रुपया लाएगा, कोई गुण हैगा कोई करतूत हैगी ही ला ही लाते हैं। उही गल है कि हम मैं भी ता ही पिंड शहर के बी दस दिया जहाँ मैं पूछने की भी कोशिश की लोगों को कई बार होंगे कि लोगों ही लगे है ना राजस्थान तो इतने मैं पिछले वेखिया दो तीन ट्रैक्टर नवे ट्रैक्टर लैके आए राजस्थान तो चंडीगढ़ तो ट्रैक्टर आए यूपी इन्होंने को पता नहीं किन्नी बुकिंग इतने वेने असं आते हैं कुछ हैगा तो ही आते हैं। चलो बाई मैं भी ये गल कहना कि चलो मैं ब्रांड्स नाल काम करदा मोस्टली ठीक है हाँ जी। पर मैनू भी बाई ने बड़े पुरानी साझ है यही चलो साझ के तौर पर मैं इतने आया मैं आया लोगों की डिमांड के उत्ते ठीक है लोगों की डिमांड इन्नी ज्यादा आ गई मैं स्टोरी पा दिता या कुछ भी पाँगा यहाँ आपका इंस्टाग्राम है यूट्यूब है फेसबुक है वो इन्नी ज्यादा डिमांड से भी उत्थे ना सिर्फ लोगों एक्चुअली लोगों जगह बारे नहीं पता तो मैंने लगे कि मैं जाना चाहिए तो एक बाई की प्रॉपर एक करके दसना चाहिए भी एक्चुअली की है कितों चलिया हूँ जी आह चीज़ा जी तुम दस रहे हो ये चीज़ा मतलब हरेक बंदा नहीं दस सकता है ना मतलब चलो ये अपने मूँह की दसूगा भी हाँ मैं इन्हें हम तुम जी चीज़ दसी वो बहुत वाइया मैंने लगी क्योंकि ये असं कह सकते हैं कि इन्हों का पिछला को ताप को कर्म जागया और परमेश्वर ने बुद्धि दी इन्हों कारीगर तो बड़े बड़े तां ने इन्हों की उम्र तो इन्ह दूनी उम्र के होने पर इन्हों परमेश्वर वालों कोई बुद्धि जा योजा मतलब कि इन्हों कर्म जाग गया इन गुण यहोज पै जो नुकता किसी को नहीं है वो ये काम कर देंगे ने इन्हों वर्गा मतलब कि अं कह सकते कि नहीं होर कर सकया कोई मोडिफाई तो बड़ी दुनिया कर रही है टर्बो भी बड़े लाउन रहे हैं बराबर साढ़े मुताबिक मैं तो नहीं वेख्या चलता होर का किसी का पता नहीं। थैंक यू सो मच ठीक है जी धन्यवाद जी तो जगह भाई चलो बड़ा वधिया लगे भी थोड़े जो रिव्यूज़ ने वो भी नाल सानू मिल गए इतने ठीक है अगले बन्ने फिर आ जाइए तो यदा भी कुछ लगे हुए करना ये भी सर मोटिवेशन चल रही है ये भी 53 का 2020 मल ट्रैक्टर अच्छा ये वाला जी हाँ जी ये मलक पिंड आ ठीक है जी जगराओं इन्हों की तहसील आ लुधियाना जिला हाँ जी ठीक है इन्हू भी 10-15 दिन हो गए ट्रैक्टर इन ठीक है और यह ट्रैक्टर फिर वही गल हूँ नहीं आप कहना चाहते ये भी ट्रैक्टर चंडीगढ़ का चंडीगढ़ हाँ जी ये ट्रैक्टर हैगा वा शायद चंदो माजरा ठीक ये भीर जी होनी मेरे को 6 महीने पहला जेड़े वो गल करके गए इन्हों को उदो महिंद्रा का नोवो ट्रैक्टर ही ठीक है फिर इन्होंने 4x4 सेल करता PS 52-50 HP कैटागरी चाहता ट्रैक्टर ठीक है फिर इन्होंने 50-50 D लिया 2022 मॉडल मैं पूछन भी लगा भी लिफाफा बनी अजे लिफाफा इस करके बिल्कुल ब्रांड न्यू लगता है मैं हालत भी दिखन डी है अजे कि कोई यदा लिंक आज फुटरेस्ट भी नहीं जो भी नहीं घसे तो इस करके ब्रांड न्यू छड़ गया कोई है ना सारे अजे जो नंबर आता ना लगा एजेंसी वालों वो भी नहीं है ट्रैक्टर जो वाश नहीं किया इन्होंने ठीक है जो किया भी एक दर किया नहीं तो मिट जाता है ठीक है जी सारा ही खोलता जगे भाई सारा हजे कुछ फिट कर दिता है वा ठीक है हाँ जी इन्हें वेखो टर्बो लगी हुई है अच्छा वो टर्बो लगा जी टर्बो लगी ठीक है भाई हम मैनू वेखन लगन डाया भी ये प्रॉपर कलर भी डिफरेंस नहीं हैगा तो फिर आप लाइक ਕਿੱਦਾਂ ਫਿਰ ਇਹਨਾਂ ਕੰਬੀਨੇਸ਼ਨ ਵਗੈਰਾ ਸਾਰੇ ਪੇਂਟ ਬਿਲਕੁਲ ਓਰੀਜਨਲ ਮਿਲਦਾ ਵਾ ਉਹ ਵਰਤੀਦਾ ਵਾ ਠੀਕ ਹੈ ਜੀ ਪਾਰਸ ਓਰੀਜਨਲ ਵਰਤੀਦੇ ਆ ਜੱਜ ਨਹੀਂ ਹੋਵੇਗਾ ਕਿ ਟਰਬੋ ਦੁਬਾਰਾ ਲੱਗੀ ਮਤਲਬ ਆਪਾਂ ਜਗਾੜੂ ਕੰਮ ਕੋਈ ਨਹੀਂ ਜਗਾੜੂ ਕੰਮ ਸਰ ਕੋਈ ਨਹੀਂ ਕਰਦੇ ਆਪਾਂ ਠੀਕ ਹੈ ਮਤਲਬ ਜਗਾੜੂ ਟਰੈਕਟਰ ਦਾ ਵੀ ਕੰਮ ਨਹੀਂ ਕਰਦੇ ਠੀਕ ਹੈ ਜੀ ਜਗਾੜ ਖੁਦ ਵੀ ਨਹੀਂ ਕਰਦੇ ਨਹੀਂ ਕਰਦੇ ਇੱਕ ਹੁੰਦਾ ਨਾ ਵੀ ਇੰਜਣ ਕਿਸ ਦਾ ਰੱਖਤਾ ਹਿੱਸਾ ਕਿਸ ਦਾ ਲਾਤਾ ਇਹ ਉਹ ਕੰਮ ਸਰ ਸ਼ੁਰੂ ਤੋਂ ਨਹੀਂ ਕੀਤਾ ਆਪਾਂ ਅੱਛਾ ਨਹੀਂ ਕਰਦੇ ਸਿਰਫ ਓਰੀਜਨਲ ਜਿਹੜੀ ਫਿਟਿੰਗ ਸਾਨੂੰ ਵੀ ਲੱਗੇ ਚੰਗੀ ਤੁਸੀਂ ਵੀਡੀਓ 'ਚ ਵੇਖਦੇ ਜੀ ਸਾਡੀਆਂ ਦੇ ਵਿੱਚ ਹਾਂ ਵੀ ਜਿਸ ਤਰੀਕੇ ਨਾਲ ਆਪਾਂ ਟਰਬੋ ਦੀ ਫਿਟਿੰਗ ਵਿਖਾਲਦੇ ਆ ਜਾਂ ਮੋਡੀਫਿਕੇਸ਼ਨ ਵਿਖਾਲਦੇ ਆ ਆਪਾਂ ਟਰੈਕਟਰ ਨੂੰ ਪੂਰਾ ਖੋਲ ਕੇ ਕੱਸਦਾ ਕਿ ਜੱਜ ਨਹੀਂ ਹੋਵੇਗਾ ਕਿ ਟਰੈਕਟਰ ਦੁਬਾਰਾ ਖੁੱਲਾ ਖੁੱਲਾ ਠੀਕ ਹਾਂਜੀ ਇਹ ਵੀ ਗੱਲ ਹੈ ਬਾਈ ਬਾਕੀ ਤੁਹਾਨੂੰ ਟਰਬੋ ਦਿਖਾ ਦਿੰਦਾ ਇਹ ਟਰਬੋ ਲੱਗਿਆ ਹੋਇਆ ਪ੍ਰੋਪਰ ਇਹਦਾ ਨਾਲ ਇਹਨਾਂ ਨੇ ਇਹ ਵੀ ਲਾਇਆ ਇਹਦੇ ਵਿੱਚ ਵੀ ਕੋਈ ਪੰਪ ਵਗੈਰਾ ਸਰ ਪੰਪ ਦਾ ਸਮਾਨ ਜਿਹੜਾ ਮੋਡੀਫਿਕੇਸ਼ਨ ਹੋਊਗੀ ਆਪਣੇ ਤਰੀਕੇ ਨਾਲ ਉਹ ਕਰਦੇ ਰਹੇ ਹਾਂਜੀ ਠੀਕ ਹੈ ਉਦਾਂ ਟਰੈਕਟਰ ਨਹੀਂ ਹੋਰ ਲਾਵੇਗਾ ਉਹਨਾਂ ਜਿੱਦਾਂ ਆਪਾਂ ਵੀਡੀਓ 'ਚ ਵੇਖਦੇ ਫੇਰ ਹੀ ਲਾਉਂਦਾ ਜੀ ਫੇਰ ਹੀ ਲਾਉਂਦਾ ਪ੍ਰੋਪਰ ਪੂਰਾ ਕਹਿ ਸਕਦੇ ਆ ਆਪਾਂ ਇੱਕ ਗਲੂਕੋਸ਼ ਹੈ ਗਲੂਕੋਸ਼ ਗਲੂਕੋਸ਼ ਦੇ ਵਿੱਚ ਟੀਕੇ ਪਾਵਾਂਗੇ ਅਸਰ ਫੇਰ ਹੋਵੇਗਾ ਫੇਰ ਹਾਂਜੀ ਤੇ ਆਪਣੇ ਜੱਗੇ ਭਾਜੀ ਹੁਣ ਇੱਕ ਚੀਜ਼ ਹੋਰ ਦੱਸੋ ਮੈਨੂੰ ਵੀ ਇਹਦੇ ਆ ਗਈ ਟਰਬੋ ਦੀ ਗੱਲ ਹਾਂਜੀ ਹੋਰ ਆਪਾਂ ਮੋਡੀਫਿਕੇਸ਼ਨ ਲਾਈ ਜਿੱਦਾਂ ਕਿਸੇ ਨੇ 4x4 ਕਰਾਉਣਾ ਆ ਜਾਂ ਮੰਨ ਲਓ ਜਿੱਦਾਂ ਹੁਣ ਮੈਂ ਵੀ ਪਿੱਛੇ ਜੇ ਆਪਣੀ ਵੀ ਗੱਲ ਹੋਈ ਸੀ ਹੈ ਨਾ ਵੀ ਮੈਨੂੰ ਚੇਤਾ ਭੁੱਲ ਗਿਆ ਭਾਜੀ ਮੈਂ ਵੀ ਬਿਜ਼ੀ ਹੋ ਗਿਆ ਹੈ ਨਾ ਤੁਹਾਡਾ ਵੀ ਕੰਮ ਬਿਜ਼ੀ ਹੁੰਦਾ ਵੀ ਜਿੱਦਾਂ ਮੇਰੇ ਵਾਲਾ ਫਾਰਮ ਟਰੈਕ 60-2010 ਮਾਡਲ ਹੈ ਨਾ ਉਹਨੂੰ ਪਾਵਰ ਸਟੇਡਿੰਗ ਨਹੀਂ ਆਉਂਦਾ ਉਹ ਆਪਾਂ ਇਹ ਚੀਜ਼ਾਂ ਵੀ ਕਰਦੇ ਹਾਂ ਜਾਂ ਨਹੀਂ ਕਰਦੇ ਹੋਰ ਕੀ ਕਰ ਲੈਂਦੇ ਹਾਂ ਬਹੁਤ ਕਰਦੇ ਹਾਂ ਠੀਕ ਹੈ ਜੀ ਪਰ ਕਾਰਨ ਉਹੀ ਫਿਰ ਦੱਸਿਆ ਤੁਹਾਨੂੰ ਵੀ ਸਿਰਫ ਮੋਡੀਫਿਕੇਸ਼ਨ ਹੀ ਇੰਨੀ ਲੱਗੀ ਹੋਈ ਹੋਰ ਕਿ ਕੰਮ ਵੱਲ ਧਿਆਨ ਨਹੀਂ ਜਾ ਰਿਹਾ ਮਤਲਬ ਔਰ ਆਪਾਂ ਫਿਲਹਾਲ ਇਸ ਟਾਈਮ ਕਰਨਾ ਵੀ ਨਹੀਂ ਚਾਹੁੰਦੇ ਇਹਦਾ ਰੀਜ਼ਨ ਠੀਕ ਹੈ ਕਿ ਕੋਈ ਵੀ ਇਨਸਾਨ ਜਾਂ ਕੋਈ ਵੀ ਮਕੈਨਿਕ ਅਗਰ ਮਾਸਟਰ ਮਾਈਂਡ ਬਣਨਾ ਚਾਹੁੰਦੇ ਆਪਾਂ ਕਿਸੇ ਵੀ ਕੰਮ ਦੇ ਫਿਰ ਆਪਾਂ ਨੂੰ ਇੱਕ ਚੀਜ਼ ਵੱਲ ਹੀ ਫੋਕਸ ਦੇਣਾ ਪਊਗਾ ਠੀਕ ਆ ਹੁਣ ਇਸ ਟਾਈਮ ਸਿਰਫ ਆਪਾਂ ਮੋਡੀਫਿਕੇਸ਼ਨ ਕਰਦੇ ਹਾਂ ਇਕੱਲੇ ਇੰਜਣ ਦੀ ਆਪਾਂ ਕੋਈ ਗੇਅਰ ਦਾ ਕੰਮ ਨਹੀਂ ਕਰਦੇ ਉਹ ਕਲੱਚ ਦਾ ਨਹੀਂ ਹਜੇ ਕਰਦੇ ਫਿਲਹਾਲ 4x4 ਵੀ ਟਰੈਕਟਰ ਕੀਤੇ ਆ ਪਰ ਉਹ ਵੀ ਬਣਦਾ ਠੀਕ ਆ ਉਹਦਾ ਰੀਜ਼ਨ ਕਿ ਆਪਾਂ ਇਹਦੇ ਦੁਆਰੇ ਫੋਕਸ ਕੀਤਾ ਹੋਇਆ ਵਾ ਕਿ ਕਿਸੇ ਵੀ ਕਿਸਾਨ ਨੂੰ ਜਿਹਦਾ ਆਪਾਂ ਵਰਕ ਕਰਕੇ ਘਲਾਇਆ ਵਾ ਉਹਨੂੰ ਵੀ ਪਰੇਸ਼ਾਨੀ ਨਾ ਆਵੇ ਅਗਰ ਇੱਥੇ ਅਸੀਂ ਜ਼ਿਆਦਾ ਮਿਕਸ ਜਿਹਾ ਕੰਮ ਕਰ ਸਕਾਂਗੇ ਫਿਰ ਔਖਾ ਹੋ ਜੂ ਔਖਾ ਇੱਦਾਂ ਕੀ ਆ ਵੀ ਸਾਨੂੰ ਪਾਰਸ ਦੀ ਵੀ ਤੰਗੀ ਕੋਈ ਨਹੀਂ ਆਈਟਮ ਅਗਰ ਸਾਡੇ ਕੋਲ
50 ਯੂਨਿਟਾਂ ਇੱਕ ਇਕੱਠੇ ਵੀ ਆ ਜਾਂਦੇ ਆ ਨਾ ਆਪਾਂ ਸੱਦ ਲੈਨੇ ਆ ਠੀਕ ਹੈ ਆਪਾਂ 50 ਯੂਨਿਟਾਂ ਟਰੈਕਟਰ ਨੂੰ ਟਰਬੋ ਲਾ ਸਕਦੇ ਆ ਮੋਡੀਫਿਕੇਸ਼ਨ ਦੇ ਸਕਦੇ ਆ ਮਹਿੰਦਰਾ ਅਰਜਨ ਨੂੰ 50 ਤੁਹਾਨੂੰ ਵਿਖਾਵਾਂਗੇ ਸਮਾਨ ਵੀ 50 ਟਰੈਕਟਰ ਨੂੰ ਆਪਾਂ ਟਰਬੋ ਲਾ ਸਕਦੇ ਆ ਨਿਊ ਹਾਲੈਂਡ ਦਾ ਸਮਾਨ ਇੰਨਾ ਪਿਆ 50-60 ਟਰੈਕਟਰਾਂ ਨੂੰ ਆਪਾਂ ਪਹਿਲਾਂ ਅਰੇਂਜਮੈਂਟ ਕਰਕੇ ਅਰੇਂਜਮੈਂਟ ਕੀਤਾ ਆ ਸਾਰਾ ਆਪਾਂ ਪੂਰਾ ਜਿੰਨੇ ਟਰੈਕਟਰ ਸਾਡੇ ਕੋਲ ਬੁਕਿੰਗ ਤੇ ਆ ਠੀਕ ਹੈ ਮਤਲਬ 250 ਤੋਂ ਪਲੱਸ ਪਲੱਸ ਟਰੈਕਟਰ ਸਾਡੇ ਤੋਂ ਬੁਕਿੰਗ ਤੇ ਲੱਗੇ ਹੋਏ ਆ ਕਾਫੀ ਦੂਰੋਂ ਵੀ ਆਪਾਂ ਸਿਆਲ ਦੇ ਵਿੱਚ ਧੁੰਦ 'ਚ ਕਿਤੇ ਨਹੀਂ ਹਰਮੀਤ ਭਾਈ ਹੋਣਾ ਕਿਹਾ ਕਿਤੇ ਨਹੀਂ ਜਾਣਾ ਇਹ ਹਰਮੀਤ ਭਾਈ ਦਾ ਬੜਾ ਸਾਥ ਮੈਨੂੰ ਆਪਾਂ ਫੋਨ ਕਰਦੇ ਹਾਂ ਸਮਾਨ ਲਿਖਾ ਦਈਦਾ ਵਾ ਤੇ ਵੀਰ ਜੀ ਹੁਣੀ ਸਮਾਨ ਲੈ ਆਉਂਦੇ ਆ ਰਲ ਮਿਲ ਕੇ ਚੱਲੀ ਰਲ ਮਿਲ ਕੇ ਕਹਿੰਦਾ ਵੀ ਇਹੋ ਕਰਦੇ ਸਾਰਾ ਜੇ ਕਿ ਭਾਈ ਹੁਣ ਮੈਨੂੰ ਇੱਕ ਗੱਲ ਇਹ ਵੀ ਦੱਸੋ ਵੀ ਆਪਾਂ ਇਹ ਟਰੈਕਟਰ ਜਿਹੜਾ ਆਪਣੇ ਕੋਲ ਰੈਡੀ ਵੀ ਇਸ ਟਾਈਮ ਹੈਗਾ ਆਪਾਂ ਵਰਕਿੰਗ ਵੀ ਦਿਖਾ ਸਕਦੇ ਹਾਂ ਵਰਕਿੰਗ ਸਰ ਵਿਖਾਵਾਂਗੇ ਤੁਹਾਨੂੰ ਕਿਉਂ ਨਹੀਂ ਵਿਖਾਵਾਂਗੇ ਸਾਰੇ ਟਰੈਕਟਰਾਂ ਦੇ ਯੋਰ ਵਿਖਾਵਾਂਗੇ ਬਾਕੀ ਵੀਡੀਓ 'ਚ ਵੀ ਤੁਸੀਂ ਵੇਖਿਆ ਵਾ ਸਾਡੀਆਂ ਵੀ ਚੈਨਲ ਜਿਹੜਾ ਆਪਣਾ ਉੱਥੇ ਆਪਾਂ ਜਦੋਂ 4x4 ਟਰੈਕਟਰ ਆਉਂਦਾ ਤੇ ਆਪਾਂ ਫਿਰ ਗੁੱਲੇ ਜੱਕ ਕੱਢ ਦਈਦੇ ਕੱਢਦੇ ਚਲੋ ਆਜੋ ਆਪਾਂ ਉਹ ਵੀ ਦਿਖਾਉਂਦੇ ਆ ਹੁਣ ਵੀ ਕਿੱਦਾਂ ਕਿੱਦਾਂ ਦਾ ਹੈਗਾ ਤੇ ਬਾਕੀ ਤੁਸੀਂ ਬਾਈ ਦਾ ਗਰਾਜ ਵੇਖਿਆ ਆਲਮੋਸਟ ਠੀਕ ਹੈ ਗਰਾਜ ਵੇਖ ਲਿਆ ਹੁਣ ਤੁਹਾਨੂੰ ਵਰਕਿੰਗ ਵੀ ਦਿਖਾਉਂਦੇ ਆ ਟਰੈਕਟਰਸ ਦੀ ਕਿਵੇਂ ਆ ਤੇ ਕਿਵੇਂ ਵਰਕ ਕਰਦੇ ਆ ਤੇ ਕਿੰਨੇ ਕੁ ਚਾਰਜਸ ਹੁੰਦੇ ਆ ਪੈਸੇ ਹੁੰਦੇ ਆ ਕਿੰਨੇ ਤੋਂ ਕਿੰਨੇ ਅਵੇਲੇਬਲ ਹੁੰਦੇ ਆ ਤੁਹਾਨੂੰ ਐਂਡ 'ਚ ਦੱਸਾਂਗੇ ਆਜੋ ਆਪਾਂ ਹੁਣ ਟਰੈਕਟਰ ਦਿਖਾਉਂਦੇ ਹਾਂ ਦੋ ਚਾਰ ਇਹ ਬਾਈ ਦਾ ਗਰਾਜ ਸੀ ਅਤੇ ਸਾਰਾ ਕੁਝ ਇੱਥੇ ਬਾਈ ਕੋਲ ਅਵੇਲੇਬਲ ਹੁੰਦਾ ਜਿਵੇਂ ਬਾਈ ਨੇ ਦੱਸਿਆ ਅਤੇ ਦੋਸਤੋ ਆਪਾਂ ਜਿੱਦਾਂ ਵੀ ਦੱਸਿਆ ਸੀ ਪੈਲੀ 'ਚ ਪਹੁੰਚ ਚੁੱਕੇ ਹਾਂ ਇੱਥੇ ਟਰੈਕਟਰ ਹੋਰ ਵੀ ਲਿਆਉਂਦੇ ਆ ਜੇ ਕਿ ਆਪਾਂ ਹੁਣ ਜਿਹੜੀ ਕੋਈ ਖਾਸ ਚੀਜ਼ ਜਿਹੜੀ ਇੱਥੇ ਦਾ ਮੰਨ ਲਓ ਹੁਣ ਇੱਥੇ ਗੇਅਰਾਂ ਦਾ ਵੀ ਸ਼ਿਫਟਿੰਗ ਦਾ ਵੀ ਪਤਾ ਹੁੰਦਾ ਵੀ ਕਿਹੜੇ ਗੇਅਰ 'ਚ ਟਰੈਕਟਰ ਚੱਲਣਾ ਹਲਾਣਾ ਕਿੰਨੀ ਕੁ ਬਹਿਣੀ ਹੈ ਕੀ ਸਿਸਟਮ ਹੈ ਵੇਖੋ ਵੱਡੇ ਭਾਅ ਜੀ ਬੇਨਤੀ ਇੱਦਾਂ ਵਾ ਵੀ ਜਿਹੜੇ ਗੇਅਰ ਵਿੱਚ ਕੰਪਨੀ ਨੇ ਟਰੈਕਟਰ ਚਲਾਉਣ ਨੂੰ ਕਹਿੰਦੇ ਆ ਨੋਰਮਲ ਚਲਾਉਣ ਨੂੰ ਕਹਿੰਦੇ ਵੀ ਨੋਰਮਲ ਹਲਾ ਲਾਓ ਪਰ ਆਪਾਂ ਉਹ ਗੇਅਰ ਦੇ ਵਿੱਚ ਬਿਲਕੁਲ ਦੋਨੋਂ ਲੀਵਰ ਸੁੱਟ ਕੇ ਫੁੱਲਿੰਗ ਸਲਿਪਿੰਗ 'ਤੇ ਟਰੈਕਟਰ ਵਿਖਾਵਾਂਗੇ ਤੁਹਾਨੂੰ ਚਲਾ ਕੇ RPM ਕਿੰਨੇ ਡਰੋਪ ਕਰ ਰਿਹਾ ਉੱਪਰ ਧੂੰਆਂ ਕਿੰਨਾ ਮਾਰਿਆ ਮੋਡੀਫਿਕੇਸ਼ਨ ਦਾ ਮਤਲਬ ਇਹੋ ਹੀ ਆ ਵੀ ਜਿਸ ਤਰੀਕੇ ਨਾਲ ਕੰਪਨੀ ਨੇ ਪਾਵਰ ਮੇਨਟੇਨ ਕਰਕੇ ਦਿੱਤੀ ਹੁੰਦੀ ਬਿਲਕੁਲ ਜਾਇਜ਼ ਠੀਕ ਆ ਆਪਾਂ ਉੱਤੋਂ ਕਿਤੇ ਵੱਧ ਕੇ ਪਾਵਰ ਦੇਣੀ ਦੀ ਟਰੈਕਟਰ ਨੂੰ ਅਤੇ ਖੇਤ ਦੇ ਵਿੱਚ ਚੱਲਦਿਆਂ ਤੁਹਾਨੂੰ ਨਜ਼ਰ ਆਊਗਾ ਕਿੱਦਾਂ ਟਰੈਕਟਰ ਚੱਲ ਰਹੇ ਆ ਸਲਿਪਿੰਗ ਤੋਂ ਹੀ ਪਤਾ ਲੱਗ ਜਾਂਦਾ ਜਿਹੜੇ ਜਿਹੜੇ ਕਿਸਾਨ ਭਰਾ ਕੋਲ ਜਿਹੜਾ ਜਿਹੜਾ ਟਰੈਕਟਰ ਹੁੰਦਾ ਵਾ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਟਰੈਕਟਰ ਬੈਟਰ ਚੱਲ ਰਿਹਾ ਕਿ ਨਹੀਂ ਚੱਲ ਰਿਹਾ ਜਿਸ ਤਰੀਕੇ ਨਾਲ ਸਾਡੇ ਕੋਲ ਟਰੈਕਟਰ ਤਾਂ ਤਕਰੀਬਨ ਸਾਰੇ ਵੈਸੇ ਤਿਆਰ ਆ ਮਤਲਬ ਅੱਜ ਆਪਾਂ ਜਿੱਦਾਂ ਨਿਊ ਹਾਲੈਂਡਰ ਨਹੀਂ ਲੈ ਕੇ ਆਏ ਨੋਵੋ ਤਿਆਰ ਸਾਡੇ ਕੋਲ ਖੜਾ ਇਸ ਟਾਈਮ ਉਹਦੀ ਵੀਡੀਓ ਰੱਖਣ ਨੂੰ ਮਿਲ ਗਈ ਤੁਹਾਨੂੰ ਇਸੇ ਚੈਨਲ 'ਤੇ ਠੀਕ ਹੈ ਜੀ ਅਤੇ ਤੁਸੀਂ ਵੇਖ ਲੈਣਾ ਕਿਹੜੇ ਕਿਹੜੇ ਗੇਅਰ 'ਚ ਚੱਲਦਾ ਬਾਕੀ ਕਿਸਾਨ ਭਰਾ ਆਏ ਆ ਜਿਨ੍ਹਾਂ ਦੇ ਟਰੈਕਟਰ ਆ ਉਹ ਦੱਸਣਗੇ ਬੈਟਰ ਚੱਲ ਰਹੇ ਆ ਕਿ ਨਹੀਂ ਚੱਲ ਰਹੇ ਬਾਕੀ ਜਿੰਨੇ ਵੀ ਕਿਸਾਨ ਭਰਾ ਇੱਥੇ ਪਹੁੰਚੇ ਆ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀਆਂ ਨੂੰ ਵੈਲਕਮ ਅਤੇ ਵਿਸ਼ੇਸ਼ ਤੌਰ 'ਤੇ ਪਹੁੰਚੇ ਤੁਹਾਨੂੰ ਪਤਾ ਸਾਡੇ ਹਰਮੀਤ ਭਾਅ ਜੀ ਅਤੇ ਸਾਡੇ ਮਿੱਠੂ ਭਾਅ ਜੀ ਰਿਆੜ ਸਾਹਿਬ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਬੜਾ ਪਿਆਰ ਆ ਅਤੇ ਬੜਾ ਸਾਥ ਆ ਭਰਾਵਾਂ ਦਾ ਮੈਨੂੰ ਇਹਨਾਂ ਦਾ ਅਤੇ ਬਾਕੀ ਤੁਸੀਂ ਵੇਖ ਹੀ ਰਹੇ ਜੇ ਕਿੰਨਾ ਸਾਥ ਦੱਸਣ ਦੀ ਲੋੜ ਨਹੀਂ ਤੁਹਾਨੂੰ ਹੈ ਨਾ ਰੋਜ਼ ਵੀਡੀਓ 'ਚ ਵਹਿੰਦੇ ਤੁਸੀਂ ਲਓ ਜੀ ਹੁਣ ਆਪਾਂ ਜਿਹੜੇ ਆ ਟਰੈਕਟਰ ਦੇ ਮਗਰ ਪਾਤੇ 13 ਹੱਲ ਠੀਕ ਆ ਜੀ ਬਿਲਕੁਲ ਫਾਲੇ ਨਵੇਂ ਆ ਵੇਖ ਸਕਦੇ ਆ 13 ਹੱਲ ਆ ਫਾਲੇ ਬਿਲਕੁਲ ਨਵੇਂ ਆ 55 HP ਕੈਟਾਗਰੀ ਦਾ ਟਰੈਕਟਰ ਆ ਠੀਕ ਆ ਮੋਡੀਫਿਕੇਸ਼ਨ ਇਹਦੀ ਕੀਤੀ ਹੋਈ ਆਪਾਂ ਇਹ 'ਚ ਕੀ ਕੀਤਾ ਜੱਗੇ ਪਾ ਵੈਸੇ ਫੁੱਲ ਮੋਡੀਫਿਕੇਸ਼ਨ ਹੋਈ ਭਾਅ ਜੀ ਫੁੱਲ 'ਚ ਕੀ ਆ ਜਾਂਦਾ ਫੁੱਲ ਦੇ ਵਿੱਚ ਆ ਜਾਂਦਾ ਪੰਪ ਉਹ ਇੰਜਣ ਦਾ ਕੁਝ ਆ ਜਾਂਦਾ ਟਰਬੋ ਤਿੰਨੇ ਚੀਜ਼ਾਂ ਹੀ ਯਾਨੀ ਕਿ ਇੰਜਣ ਦੀ ਮੋਡੀਫਿਕੇਸ਼ਨ ਦਾ ਮਤਲਬ ਇਹੋ ਹੀ ਆ ਟਰਬੋ ਪੰਪ ਤੇ ਇੰਜਣ ਓਕੇ ਕਿੰਨੇ ਹੌਸ ਪਾਵਰ ਹੀ ਵੈਸੇ ਇਹ ਕੰਪਨੀ ਵਾਲਾ 55 HP ਆਉਂਦਾ ਜੀ ਤੇ ਹੁਣ ਕਿੰਨਾ ਕਰਤਾ ਆਪਾਂ ਫਿਰ ਹੁਣ ਸਾਨੂੰ ਆਪ ਨਹੀਂ ਪਤਾ ਕਿੰਨਾ ਹੋ ਜਾਣਾ ਵੇਖ ਲਿਓ ਤੁਸੀਂ ਅੱਛਾ ਤੁਸੀਂ ਦੱਸਣਾ ਕਿੰਨਾ ਆ ਠੀਕ ਹੈ ਠੀਕ ਆ ਜੀ 4x4 ਆ ਉਹਦਾ ਟੋਟਲੀ ਹਾਂ 4x4 ਆ ਪਈ ਆ ਆਲ ਟਾਈਮ ਹੁੰਦਾ ਕਿ ਜਾਂ ਆਪਣੀ ਮਰਜ਼ੀ ਨਹੀਂ ਆਪਣੀ ਮਰਜ਼ੀ ਆ ਪਹਿਲਾਂ ਆਪਾਂ ਤੁਹਾਨੂੰ 2x2 ਤੇ ਚੈੱਕ ਕਰਾਵਾਂਗੇ ਠੀਕ ਹੈ ਜੀ ਠੀਕ ਆ ਜੀ ਤੇ ਫਾਲ ਆਪਾਂ ਵੱਡੀ ਗੱਲ ਇਹ ਵੀ ਇਹਦੇ ਜੈਕ ਤਾਰਾਂਗੇ ਅੱਛਾ ਜੈਕ ਲਾ ਹੀ ਦੇਣੇ ਆ ਹਾਂਜੀ ਜੈਕ ਲਾ ਕੇ ਚਲਾਵਾਂਗੇ ਟਰੈਕਟਰ ਨੂੰ ਜਿਹਦੇ ਨਾਲ ਆਪਾਂ ਲਿਫਟ ਨੂੰ ਐਡਜਸਟ ਕਰਕੇ ਚਲਾਉਨੇ ਆ ਵੈਸੇ ਲਿਫਟ ਦਾ ਕੋਈ ਮਤਲਬ ਨਹੀਂ ਰਿਹਾ ਜੀ ਅੱਛਾ ਸਿਰਫ ਜਾਨ ਉਹ ਟਰੈਕਟਰ ਤੁਰੂਗਾ ਨਹੀਂ ਤੇ ਨਹੀਂ ਤੁਰੂਗਾ ਇਹਦੀ ਸਲਿਪਿੰਗ ਹੋਰ ਆਉਣੀ ਸੀ ਟਰੈਕਟਰ ਦੀ ਠੀਕ ਹੈ ਅਗਰ ਆ ਵੇਟ ਨਾ ਲੱਗੇ ਹੁੰਦੇ ਆਪਾਂ ਵੇਖ ਸਕਦੇ ਆ 45-45 ਯਾਨੀ ਕੁਇੰਟਲ ਕੁਇੰਟਲ ਦੇ ਵੇਟ ਦੋਨਾਂ ਸਾਈਡ ਲੱਗਿਆ ਹੋਇਆ ਵਾ ਠੀਕ ਹੈ ਜੀ ਠੀਕ ਆ ਜੀ ਪਰ ਫਿਰ ਵੀ ਟਰੈਕਟਰ ਕਿੰਨੀ ਹੱਦ ਤੱਕ ਆਉਂਦਾ ਆਪਾਂ ਵੀਡੀਓ 'ਚ ਵੇਖਾਂਗੇ ਠੀਕ ਹੈ ਜੱਕ ਤਾਰ ਦੇਣ ਲੱਗੇ ਆ ਦੂਜੇ ਬੀਚ ਚਲਾਵਾਂਗੇ ਟਰੈਕਟਰ ਨੂੰ ਠੀਕ ਉਹ ਜਿਹੜਾ ਦੂਜੇ ਬੀਚ ਨਾਰਮਲੀ ਚੱਲਦਾ ਕਿ ਨਹੀਂ ਚੱਲਦਾ ਇਦਾਂ ਨਹੀਂ ਚੱਲੇਗਾ ਸਰ ਕੰਪਨੀ ਫਿਟਡ ਇਦਾਂ ਨਹੀਂ ਚੱਲੇਗਾ ਇਹ ਟਰੈਕਟਰ ਕਿਹਦਾ ਵਾ ਵੈਸੇ ਇਹ ਟਰੈਕਟਰ ਸਾਡੇ ਕੋਲ ਆਇਆ ਹੋਇਆ ਵਾ ਗਾੜੀ ਪੜ ਕੇ ਵੇਖਣਾ ਪਊਗਾ ਆਪਾਂ ਇਹ ਬਾਈ ਤੁਸੀਂ ਦੇਖ ਸਕਦੇ ਹੋ ਬਾਈ ਨੇ ਜਿਹੜੇ ਇਹਦੇ ਜੈਕ ਨੇ ਉਹ ਲਾ ਦਿੱਤੇ ਨੇ ਠੀਕ ਹੈ ਲਈ ਇਹ ਪਿੰਡ ਹੈਗਾ ਮਲਕ ਜਗਰਾਉਂ ਲੁਧਿਆਣਾ ਜ਼ਿਲ੍ਹਾ ਲੁਧਿਆਣਾ ਜਗਰਾਉਂ ਏਰੀਆ ਵਾ ਮਲਕ ਪਿੰਡ ਆ ਇਹ ਟਰੈਕਟਰ ਦੀ ਪਹਿਲਾਂ ਵੀ ਦੋ ਵਾਰੀ ਪੰਪ ਦੀ ਮੋਡੀਫਿਕੇਸ਼ਨ ਹੋਈ ਆ ਠੀਕ ਹੈ ਹਾਂਜੀ ਤੇ ਵੀਰ ਜੀ ਹੁਣਾਂ ਨੇ ਸਾਨੂੰ ਕਿਹਾ ਸੀ ਵੀ ਡੈਡੀ ਕਹਿੰਦੇ ਆ ਵੀ ਆਹ ਤੀਜੀ ਟਰਾਈ ਆ ਤੇਰੀ ਨਹੀਂ ਤਾਂ ਆਪਾਂ ਟਰੈਕਟਰ ਤੇਰਾ ਸੇਲ ਕਰ ਦੇਣਾ ਵੇਨੇ ਟਰੈਕਟਰ ਸੇਲ ਹੁੰਦਾ ਕਿ ਨਹੀਂ ਹੁੰਦਾ ਠੀਕ ਹੈ ਬਾਕੀ ਬਾਈ ਆਪਣੇ ਬਾਈ ਦਾ ਕੁੱਕੀ ਵਾਲਿਆਂ ਦਾ ਸਪੀਕਰ ਵੀ ਲੱਗਾ ਹੋਇਆ ਮਤਲਬ ਕਿ ਵੈਸੇ ਫੇਮਸ ਨੇ ਕਾਫੀ ਇਸ
ਪਾਣੀ ਪੀਣੇ ਕੋਈ ਤੇ ਜ਼ੋਰ ਨਾਲ ਹੀ ਟ੍ਰੈਕਟਰ ਚੱਲੂਗਾ ਅਜੇ ਇੱਕ ਟ੍ਰੈਕਟਰ ਸਾਡਾ ਗ੍ਰੈਂਡ ਸਾਹਿਬ ਦਾ ਸੀ ਛਤੀ ਦੀ ਉਹ ਬੜਾ ਜਹਾਜ਼ ਬਣਾਇਆ ਸੀ ਉਹ ਵੀ ਆਪਣੇ ਚੈਨਲ ਤੇ ਵੀਡੀਓ ਵੇਖਣ ਨੂੰ ਮਿਲੂਗੀ ਪੂਰੀ ਹੱਥ ਕਰਾ ਰਿਹਾ ਉਹਦੇ ਵਿੱਚ 4 ਸਿਲੰਡਰ ਦਾ ਇੰਜਣ ਆ ਮਗਰ ਜਿਹੜਾ ਹਿੱਸਾ ਉਹ 5500 ਨਿਊ ਹਲੈਂਡਰ ਦਾ ਰੱਖਿਆ ਗਿਆ ਆਪਾਂ ਤੇ ਪੂਰੀ ਹੱਥ ਕਰਾ ਰਿਹਾ ਟ੍ਰੈਕਟਰ ਗ੍ਰੈਂਡ ਸਾਹਿਬ ਵੀ ਚਲਾ ਕੇ ਆਏ ਕਹਿੰਦੇ ਪੂਰੀ ਹੱਥ ਕਰਾਉਂਦੇ ਹਨ ਠੀਕ ਆ ਤੇ ਵੇਨੇ ਆ ਪਹਿਲਾਂ 2x2 ਚ ਚਲਾਉਣ ਲੱਗੇ ਇੱਥੇ ਹੀ ਬਿਲਕੁਲ ਸਖਤ ਖੇਤ ਆਪਾਂ ਵੇਖ ਸਕਦੇ ਆ ਇਹ ਨਹੀਂ ਹੈਗਾ ਕਿ ਵਗਿਆ ਜ਼ਿਆਦਾ ਖੇਤ ਪੋਲਾ ਖੇਤ ਆ ਠੀਕ ਆ ਤੇ ਦਿੰਨੇ ਆ ਦੂਜੇ ਬੀ ਦੇ ਵਿੱਚ ਗੇੜੇ ਚੱਲ ਪਾਉਂਦਾ ਕਿ ਨਹੀਂ ਪਾਉਂਦਾ ਫਿਰ 4x4 ਵੀ ਲਾਵਾਂਗੇ ਠੀਕ ਆ ਜੀ ਲਾਊਡ ਨਹੀਂ ਹੈਗੇ ਲਾ ਨਹੀਂ ਹੈਗਾ ਪਰ ਫਿਰ ਵੀ ਜੈਕ ਕੱਢ ਕੇ ਟ੍ਰੈਕਟਰ ਇੱਦਾਂ ਚੱਲਣਾ ਮਤਲਬ ਬਣਦਾ ਨਹੀਂ ਆ ਪਰ ਚੱਲ ਰਿਹਾ ਫਿਰ ਇੱਧਰ ਆਪਾਂ ਵੇਖ ਸਕਦੇ ਹਾਂ ਦੇ ਭਾਜੀ ਵੀ ਕਿੰਨੀ ਮਿੱਟੀ ਜਿਹੜੀ ਹੈ ਟ੍ਰੈਕਟਰ ਆਪਣੀ ਉਹ ਖੜ ਰਿਹਾ ਵਾ ਉਹਦੇ ਬਾਵਜੂਦ ਵੀ ਟ੍ਰੈਕਟਰ ਆਪਣੇ RPM ਡਰੋਪ ਨਹੀਂ ਕਰ ਰਿਹਾ ਬਹੁਤ ਘੱਟ ਕਰ ਰਿਹਾ ਟ੍ਰੈਕਟਰ ਨੂੰ ਇੱਥੇ ਬੰਦ ਹੋ ਜਾਣਾ ਚਾਹੀਦਾ ਸੀ ਜਿਹੜਾ ਵੇਖਦੇ ਹਾਂ ਆਪਾਂ ਫਿਰ ਮਤਲਬ ਟ੍ਰੈਕਟਰ ਆਪਣੀ ਜਿਹੜੀ ਪਾਵਰ ਆ ਉਹ ਦਿਖਾ ਰਿਹਾ ਵਾ ਕੋਈ ਟ੍ਰੈਕਟਰ ਗਰਮ ਨਹੀਂ ਹੋਵੇਗਾ ਠੀਕ ਆ ਉਹ ਆਪਾਂ ਨੂੰ ਨਜ਼ਰ ਆ ਰਹੀ ਆ ਸਵੀਟ ਖਾਵਾਂਗੇ ਤੁਹਾਨੂੰ ਅਤੇ ਇਸ ਦੀ ਤਰਫ ਆਪਾਂ ਵੇਖ ਸਕਦੇ ਵੀ ਮਿੱਟੀ ਜਿਹੜੀ ਆ ਉਹ ਕਿੰਨੀ ਕਿੰਨੀ ਸੁਭਾਗੇ ਵਾਲਾ ਕੰਮ ਹੋਇਆ ਪਿਆ ਵਾ ਠੀਕ ਆ ਆਪਾਂ ਵੇਖ ਸਕਦੇ ਹਾਂ ਵੇਖ ਸਕਦੇ ਹੈਗਾ ਧੱਕਾ ਹੀ ਆ ਸਾਰਾ ਪਰ ਵੇਖ ਸਕਦੇ ਹਾਂ ਇੱਦਾਂ ਚੱਲਣਾ ਹੁੰਦਾ ਨਹੀਂ ਆ ਜਿੱਦਾਂ ਇਹ ਟ੍ਰੈਕਟਰ ਚੱਲ ਰਿਹਾ ਵਾ ਮਤਲਬ ਬਹੁਤ ਜ਼ਿਆਦਾ ਧੱਕਾ ਵਾ ਇੱਕ ਜੈਕ ਤਾਰੇ ਹੋਏ ਆਪਾਂ ਉੱਤੋਂ ਆਪਾਂ ਉੱਪਰ ਵੀ ਚੜ੍ਹੇ ਹੋਏ ਟ੍ਰੈਕਟਰ ਦੇ ਬਣਦਾ ਨਹੀਂ ਹੈਗਾ ਪਰ ਪਰਫੋਰਮ ਲੱਗਦਾ ਵੀ ਟ੍ਰੈਕਟਰ ਕਿੰਨੇ ਅੱਜ ਵੀ ਜਿਤਾ ਰਿਹਾ ਤੁਸੀਂ ਦੱਸਣਾ ਦੂਜਾ ਬੀ ਟ੍ਰੈਕਟਰ ਦਾ ਜਿਹੜਾ ਉਹ ਲੱਗਾ ਹੋਇਆ ਵਾ ਮੈਂ ਆਖਿਆ ਇਸ ਤਰੀਕੇ ਨਾਲ ਟ੍ਰੈਕਟਰ ਚੱਲ ਸਕਦਾ ਭੱਜ ਕੇ ਵੀ ਤਾਰ ਤੇ ਆ ਮਹਾਰਾਜ ਮੈਂ ਤੇ ਤੁਹਾਡੇ ਕਹਿਣ ਤੋਂ ਇਲਾਵਾ ਮੈਂ ਕਿ ਜ਼ਿਮੀਦਾਰ ਆ ਮੈਂ ਚੈਲੰਜ ਕੀਤਾ ਵਾ ਕੰਪਨੀਆਂ ਨੂੰ ਉਹ ਨਹੀਂ ਚੈਲੰਜ ਨਹੀਂ ਕਰਨਾ ਆਪਾਂ ਕਿਸੇ ਨੂੰ ਇਹ ਆਪਣਾ ਚੈਲੰਜ ਹੈ ਸਾਡੇ ਤੋਂ ਚੈਲੰਜ ਹੈ ਨਹੀਂ ਚੈਲੰਜ ਨਹੀਂ ਸਾਡੇ ਤਿਆਰ ਕੀਤੇ ਟ੍ਰੈਕਟਰਾਂ ਦਾ ਸਾਡੇ ਤੋਂ ਚੈਲੰਜ ਹੈ ਮੇਰੇ ਵੀ ਸਾਡੇ ਤੋਂ ਚੈਲੰਜ ਹੈ ਠੀਕ ਹੈ ਜੀ ਹਾਂਜੀ ਤੇ ਪਰਫਾਰਮ ਦੱਸਣ ਜਾਂਦੇ ਜੇ ਨਹੀਂ ਚੈਲੰਜ ਜਾਂ ਕਬੂਲ ਕਰ ਰਹੇ ਹੋ ਕੰਪਨੀ ਦਾ ਚਲਾ ਕੇ ਵਿਖਾ ਲੈਣਾ ਇਦਾਂ ਚੱਲ ਸਕਦਾ ਤੇਲ ਦੀ ਐਵਰੀ ਕੱਢ ਕੇ ਵਿਖਾ ਦੇਣਾ ਤੇਲ ਉੱਪਰ ਸਮੋਕ ਕੋਈ ਨਹੀਂ ਮਾਰਿਆ ਕਿ ਮਾਰਿਆ ਹੋਣੀ ਠੀਕ ਹੈ ਜੀ ਕਿੰਨੇ ਟ੍ਰੈਕਟਰ ਨੇ 55-60 ਗੱਡਾ ਖੜੇ ਨੇ ਕਿੰਨਾ ਪਿਆ ਬੈਠੇ ਨੇ ਥੱਲੇ ਉੱਤਰ ਕੇ ਟ੍ਰੈਕਟਰ ਤੋਂ ਆ ਜਾ ਥੱਲੇ ਆ ਦੇ ਨਹੀਂ ਉਹ ਖੜਾ ਹੋ ਗਿਆ ਬਿਲਕੁਲ ਹੀ ਹੁਣ ਵੇਖੋ ਜੀ ਅਗਰ ਦਏ ਵੱਡੇ ਵੀਰ ਜੀ ਜੇ ਟ੍ਰੈਕਟਰ ਨੂੰ ਜੈਕ ਲੱਗੇ ਹੁਣ ਦੂਜੇ ਗੇਅਰ ਦੇ ਵਿੱਚ ਦੂਜੇ ਬੀ ਦੇ ਵਿੱਚ 0 RPM ਟ੍ਰੈਕਟਰ ਡਰੌਪ ਦੇਵੇਗਾ ਲੇਕਿਨ ਜੈਕ ਉਤਾਰੇ ਆ ਜੈਕ ਉਤਾਰਨ ਤੋਂ ਬਾਅਦ ਵੇਨੇ ਕਿੰਨੇ RPM ਡਰੌਪ ਕਰਦਾ ਟ੍ਰੈਕਟਰ ਆਪਾਂ ਬਿਲਕੁਲ ਨੋਰਮਲ RPM ਤੇ ਚਲਾਵਾਂਗੇ ਟ੍ਰੈਕਟਰ ਨੂੰ 2000 ਤੇ ਠੀਕ ਹੈ ਜੀ ਦੂਜਾ ਗੇਅਰ ਲਾਤਾ ਜੀ ਇੱਧਰੋਂ ਖਾਇਓ ਮਾੜਾ ਜਿਹਾ ਆਹ ਇੱਥੋਂ ਬੀ ਦੂਜਾ
ਦੂਜਾ ਵੀ ਲਾਤਾ ਆਪਾਂ ਠੀਕ ਹੈ ਜੀ ਅਤੇ ਹਰਮੀਤ ਭਾਈ ਹੋ ਰਹੇ ਲੇਟ ਉੱਧਰ ਵਿਖਾਓ ਪਰ ਮਿੱਠੂ ਭਾਈ ਵੀ ਚੇਤੇ ਤੌਰ 'ਤੇ ਆਏ ਆ ਠੀਕ ਹੈ ਜੀ ਆਪਾਂ 2000 ਦੇ ਟ੍ਰੈਕਟਰ ਨੂੰ ਚਲਾ ਤਾ ਓਕੇ ਕਿੰਨੇ ਆਰ ਪੀ ਐਮ ਡਰੋਪ ਕੀਤੇ ਤੁਸੀਂ ਵੇਖ ਸਕਦੇ ਜੱਕ ਉਤਾਰੇ ਆ ਫੁੱਲ ਸਲਿੱਪਾਂ ਦੇ ਠੀਕ ਆ ਜੀ 200 ਆਰ ਪੀ ਐਮ ਜਿਹੜਾ ਟ੍ਰੈਕਟਰ ਡਰੋਪ ਕਰ ਰਿਹਾ ਵਾ ਜੱਕ ਉਤਾਰ ਕੇ ਅਗਰ ਜੱਕ ਪਾਏ ਹੁਣ ਆਈਡੀਆ 50 ਆਰ ਪੀ ਐਮ ਡਰੋਪ ਕਰੇਗਾ ਤਾਂ ਜ਼ੀਰੋ ਕਰੇਗਾ ਆਪਾਂ ਦੋਹਰੇ ਵਿਖਾਵਾਂਗੇ ਦੋਹਰੇ ਵੇਖਿਆ ਸਾਰੇ ਠੀਕ ਆ ਜੀ ਥੋੜ੍ਹੀ ਰੇਸ ਪਿੱਛੇ ਹੋ ਗਈ ਆ ਠੀਕ ਆ 2000 ਯਾਨੀ 150 ਆਰ ਪੀ ਐਮ ਜਿਹੜਾ ਟ੍ਰੈਕਟਰ ਆਪਣਾ ਡਰੋਪ ਕਰ ਰਿਹਾ ਵਾ ਥੱਲੇ ਵੇਖ ਸਕਦੇ ਹੋ ਜੱਕ ਉਤਾਰ ਕੇ ਔਰ ਟ੍ਰੈਕਟਰ ਪਾਵਰ ਵੀ ਵਿਖਾਉਂਦੇ ਆ 2x2 ਦੇ ਵਿੱਚ ਸੰਗਤਾਂ ਦੇ ਸੁੱਟ ਦਿੰਦੇ ਆ ਇਹ ਵਗਿਆ ਵਾ ਜ਼ਿਆਦਾ ਵਗਿਆ ਕਹਿ ਸਕਦੇ ਹਾਂ ਠੀਕ ਆ ਜੀ ਅਤੇ ਕਿੱਥੇ ਟ੍ਰਾਇਲ ਦਿੰਦੇ ਤੁਹਾਨੂੰ ਹੁਣ ਆਪਾਂ 2x2 'ਚ ਵੀ ਦਿੰਦੇ ਹਾਂ ਅਤੇ 4x4 ਵੀ ਦਿੰਦੇ ਹਾਂ ਠੀਕ ਆ ਜੀ ਅੰਡਰਲੋਡ ਵਾਵਾਂਗੇ ਤਾਂ ਵੀ ਧੂੰਆਂ ਜਿਹੜਾ ਬਿਲਕੁਲ ਨਹੀਂ ਮਾਰੇਗਾ ਓਵਰਲੋਡ ਤਾਂ ਨਹੀਂ ਮਾਰੇਗਾ ਐਸ ਟਾਈਮ ਓਵਰਲੋਡ ਹੀ ਆ ਫਿਰ ਵੇਖ ਸਕਦੇ ਆਪਾਂ ਆ ਜਾਓ 2000 ਹੁਣ 4x4 ਚੱਲ ਰਿਹਾ ਸੀ ਹਾਂਜੀ ਆਪਾਂ 2x2 ਚਲਾ ਦਿੰਦੇ ਹਾਂ ਆਹ 2x2 ਕਰਤਾ ਵਾ ਬਿਲਕੁਲ ਖਲੋ ਕੇ ਜਿਹੜਾ ਟ੍ਰੈਕਟਰ ਆਪਾਂ ਵੇਖ ਸਕਦੇ ਹਾਂ ਅਤੇ ਦੋਸਤੋ ਜਿਵੇਂ ਕਿ ਤੁਸੀਂ ਦੇਖੇ ਸ਼ਾਰਟ ਵੀ ਹੈ ਨਾ ਚੱਲਦੇ ਮੈਂ ਕੁਛ ਡਰੋਨ ਸ਼ਾਰਟਸ ਵੀ ਪਾਏ ਆ ਅਤੇ ਕੁਛ ਬਾਈ ਦੇ ਹੋਰ ਵਿਊਜ਼ ਵੀ ਪਾਏ ਜਿਹੜੇ ਬਾਈ ਨੇ ਕਲਿਪਸ ਬਣਾਈਆਂ ਹੋਈਆਂ ਸੀ ਜੇ ਕਿ ਭਾਈ ਹੁਣ ਜਿੱਦਾਂ ਕੁਛ ਚੀਜ਼ਾਂ ਨੇ ਹੈ ਨਾ ਮੇਰੇ ਦਿਮਾਗ 'ਚ ਵੀ ਨੇ ਅਤੇ ਵਿਊਅਰਸ ਦੇ ਵੀ ਹੋਣਗੀਆਂ ਸਾਰਿਆਂ ਨੂੰ ਪਹਿਲੀ ਤਾਂ ਗੱਲ ਹੈ ਵੀ ਜੇ ਕਿਸੇ ਨੇ ਲਾਈਕ ਇਹ ਬੁਕਿੰਗ ਕਰਾਉਣੀ ਹੈ ਹੈ ਨਾ ਕੋਈ ਇਹ ਚੀਜ਼ ਕਰਾਉਣਾ ਚਾਹੁੰਦਾ ਐਕਚੁਅਲ 'ਚ ਹੈ ਨਾ ਅਤੇ ਉਹਨੂੰ ਆਪਾਂ ਕਿਵੇਂ ਬੁੱਕ ਕਰਦੇ ਹਾਂ ਲਾਈਕ ਉਹਦਾ ਕੀ ਸਾਡਾ ਪ੍ਰੋਸੀਜਰ ਰਹਿੰਦਾ ਕਿ ਲਾਈਕ ਫੋਨ 'ਤੇ ਹੋ ਜਾਂਦੀ ਹੈ ਕਿ ਇੱਥੇ ਆਉਣਾ ਪੈਂਦਾ ਠੀਕ ਹੈ ਕਿ ਉਹਦਾ ਫਿਰ ਐਡਵਾਂਸ ਦੇਣਾ ਕਿਸੇ ਨੇ ਜਾਂ ਕੀ ਸਿਸਟਮ ਹੁੰਦਾ ਨਹੀਂ ਸਰ ਐਡਵਾਂਸ ਦੀ ਕੋਈ ਲੋੜ ਨਹੀਂ ਠੀਕ ਹੈ ਜੀ 1 ਰੁਪਈਆ ਨਹੀਂ ਲਵਾਂਗੇ ਠੀਕ ਹੈ ਟ੍ਰੈਕਟਰ ਪੂਰਾ ਰੈਡੀ ਹੋਣ ਤੋਂ ਬਾਅਦ ਹੀ ਤਕਰੀਬਨ ਪੈਸੇ ਲੈਂਦੇ ਆਪਾਂ ਠੀਕ ਹੈ ਜੀ ਅਗਲੇ ਦੀ ਮਰਜ਼ੀ ਆ ਜਿਹਨੇ ਪੈਸਾ ਦੇਣਾ ਟ੍ਰੈਕਟਰ ਛੱਡਣ ਲੱਗਿਆ ਕੋਈ ਦੇ ਜੇ ਠੀਕ ਹੈ ਠੀਕ ਆ ਕਈ ਕਿਸਾਨ ਭਰਾ ਦੇ ਵੀ ਜਾਂਦੇ ਆ ਅੱਧੇ ਵੀ ਦੇ ਜਾਂਦੇ ਕਈ ਪੂਰੇ ਵੀ ਦੇ ਜਾਂਦੇ ਕਈ ਨਹੀਂ ਵੀ ਦਿੰਦੇ ਕੋਈ ਚੱਕਰ ਨਹੀਂ ਠੀਕ ਹੈ ਕਿਉਂਕਿ ਇਹ ਨਹੀਂ ਹੈਗਾ ਕਿ ਆਪਾਂ ਪੈਸੇ ਲੈ ਲਏ ਆ ਠੀਕ ਹੈ ਤੇ ਟ੍ਰੈਕਟਰ ਨੇ ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ ਪਰਫਾਰਮ ਕਰਨਾ ਕਿ ਨਹੀਂ ਕਰਨਾ ਠੀਕ ਹੈ ਮੋਡੀਫਿਕੇਸ਼ਨ ਦੇਣ ਤੋਂ ਬਾਅਦ ਮਤਲਬ ਮਾਣ ਵਾਲੀ ਗੱਲ ਨਹੀਂ ਕੌਨਫੀਡੈਂਸ ਹੈਗਾ ਵੀ ਟ੍ਰੈਕਟਰ ਨੇ ਚੱਲਣਾ ਚੱਲਣਾ ਤੇ ਚੱਲਣਾ ਹੀ ਠੀਕ ਹੈ ਹਾਂਜੀ ਤੇ ਇਹ ਫਿਰ ਮਤਲਬ ਬੁਕਿੰਗ ਕਰਨੀ ਹੈ ਫੋਨ ਤੇ ਹੋ ਜਾਂਦੀ ਹੈ ਹਨਾ ਫੋਨ ਤੇ ਦਿਆ ਕਰਨਾ ਭਾਜੀ ਬੇਨਤੀ ਹੈ ਤਾਂ ਵੀ ਹਰਮੀਤ ਭਾਜੀ ਕਰਦੇ ਆ ਠੀਕ ਹੈ ਜਾਂ ਅਜਮੇਰ ਭਾਜੀ ਸਾਡੇ ਕਰਦੇ ਆ ਤੁਹਾਨੂੰ ਵੀਡੀਓ 'ਚ ਵੇਖਿਆ ਹੀ ਹੈ ਤੁਸੀਂ ਹਨਾ ਤੇ ਮੇਰੇ ਕੋਲ ਤੇ ਫਿਰ ਵਰਕ ਨਾਲ ਕਰਨਾ ਪੈਂਦਾ ਉਹਦਾ ਰੀਜ਼ਨ ਇਹ ਆ ਕਿ ਆਪਣੀ ਵਰਕਸ਼ਾਪ ਦੇ ਉੱਤੇ ਜਿੰਨੀ ਵੀ ਸਾਡੀ ਟੀਮ ਸਾਡੀ ਕਰਦੀ ਹੈ ਸਾਰੀ ਕਰਦੀ ਇਹ ਵੀ ਚੀਜ਼ ਮੈਂ ਪੁੱਛਣ ਲੱਗਾ ਤੁਹਾਨੂੰ ਮੇਰੇ ਵੀ ਸੁਣਨ 'ਚ ਇਹ ਚੀਜ਼ ਆਈ ਸੀ ਵੀ ਆਪਾਂ ਬਾਹਰ ਵਾਲੇ ਬੰਦੇ ਨੂੰ ਕਹਿੰਦੇ ਆ ਵੀ ਨਾਲ ਨਹੀਂ ਰੱਖਦੇ ਆਪਾਂ ਸਿਰਫ ਆਪਣੇ ਪਿੰਡ ਦੇ ਨੂੰ ਜਾਂ ਆਪਣੇ ਜਿਹੜੇ ਲਾਈਕ ਰਿਲੇਟਿਵਸ ਨੇ ਕੁਛ ਉਹਨਾਂ ਨੂੰ ਹੀ ਕੰਮ ਸਿਖਾਉਂਦੇ ਆ ਸੱਚ ਹੈ ਸੱਚ ਉਹਦਾ ਕਾਰਨ ਆ ਸਰ ਇਹ ਮੇਰਾ ਬ੍ਰਦਰ ਆ ਛੋਟਾ ਠੀਕ ਹੈ ਜੀ ਠੀਕ ਆ ਤੇ ਇਹ ਵੀ ਆਪਣੇ ਬ੍ਰਦਰ ਤੇ ਨਹੀਂ ਚਾਚਾ ਜੀ ਦੇ ਬੇੜੇ ਆ ਠੀਕ ਆ ਉਹ ਕੀਤੇ ਫੋਰਮੈਨ ਨੂੰ ਤੇ ਜਾਣਦੇ ਜੇ ਉਹ ਮੇਰੇ ਕੋਲ ਜਦੋਂ ਮੈਂ ਕੰਮ ਖੁਦ ਸਿੱਖਦਾ ਸੀ ਸਾਲ 2 ਸਾਲ ਬਾਅਦ ਉਹਨੂੰ ਮੈਂ ਨਾਲ ਲੈ ਗਿਆ ਉਦੋਂ ਦਾ ਮੇਰੇ ਨਾਲ ਆ ਤੇ ਹੈਪੀ ਫੋਰਮੈਨ ਵੀ 2006 ਦਾ ਮੇਰੇ ਨਾਲ ਆ ਹਾਂਜੀ ਇਹ ਡਬਈ ਚਲ ਗਿਆ ਹੁਣ ਫਿਰ ਮੇਰੇ ਕੋਲ ਆ ਇਹ ਇਹਦਾ ਬ੍ਰਦਰ ਆ ਮਲਕੀਤ ਠੀਕ ਹੈ ਜੀ ਤੇ ਇਹ ਵੀ ਆਉਂਦੇ ਆਪਣੀ ਹੈਲਪ ਕਰਾਉਂਦੇ ਪੂਰੀ ਤੇ ਬੁੱਧੂ ਫੋਰਮੈਨ ਆ ਠੀਕ ਆ ਜਿਹੜਾ ਵੀਡੀਓ ਬਣਾ ਰਿਹਾ ਵਾ ਇਸ ਟਾਈਮ ਤੇ ਇਹ ਵੀ ਮੇਰੇ ਮਤਲਬ ਆਪਣਾ ਸਾਡੀ ਆਪਣੀ ਫੈਮਿਲੀ ਆ ਇਹਦਾ ਕਾਰਨ ਇਹ ਆ ਕਿ ਆਪਣੀ ਵਰਕਸ਼ਾਪ ਦਾ ਕੋਈ ਟਾਈਮ ਟੇਬਲ ਹੀ ਨਹੀਂ ਆ ਆਪਾਂ 10 ਵਜੇ ਆ ਰਹੇ ਆ ਆਪਾਂ 12 ਵਜੇ ਆ ਰਹੇ ਆ ਦੁਕਾਨ ਤੇ ਕਿ ਆਪਾਂ ਹਨੇਰੇ 4 ਵਜੇ ਆ ਰਹੇ ਆ ਠੀਕ ਆ ਤੇ ਆਪਾਂ ਰਾਤ ਕਿੰਨੇ ਵਜੇ ਜਾ ਰਹੇ ਆ ਇਹ ਵੀ ਸਾਡਾ ਕੋਈ ਟਾਈਮ ਟੇਬਲ ਨਹੀਂ ਆ ਅਗਰ ਕੰਮ ਦੇ ਹਿਸਾਬ ਨਾਲ ਜਾਂ ਮਨ ਕੀਤਾ ਵੀ ਚੱਲੀਏ ਆਪਾਂ 5 ਵਜੇ ਵੀ ਜਾ ਸਕਦੇ ਆ 8 ਵਜੇ ਵੀ ਜਾ ਸਕਦੇ ਤਾਂ ਰਾਤ ਦੇ 12 ਵਜੇ ਵੀ ਤੇ 2 ਵਜੇ ਵੀ ਤੇ ਹਨੇਰੇ ਵੀ 4 ਵਜੇ ਚੱਲ ਜਾਏ ਠੀਕ ਇਹ ਕਰਕੇ ਕੋਈ ਬਾਹਰੋਂ ਜਿਹੜਾ ਆਪਾਂ ਬੰਦਾ ਰੱਖਾਂਗੇ ਫਿਰ ਆਪਾਂ ਨੂੰ ਮੁਸ਼ਕਲ ਆਉਂਦੀ ਆ ਬਾਕੀ ਸਾਡਾ ਅਲਾ ਨਹੀਂ ਕਰਦਾ ਕੋਈ ਵੀ ਹਰਮੀਤ ਭਾਜੀ ਆ ਮੰਨਾ ਭਾਜੀ ਮਦਰਾ ਸਾਹਿਬ ਸਾਡੇ ਤੁਸੀਂ ਵੇਖਿਆ ਤੁਸੀਂ ਹੈ ਨਾ ਉਹ ਵੀ ਕਹਿੰਦੇ ਵੀ ਨਹੀਂ ਆਪਾਂ ਆਪਣੀ ਟੀਮ ਹੀ ਵਰਕ ਕਰੂਗੀ ਬਾਹਰਲਾ ਬੰਦਾ ਅਥਾਰਟੀ ਉਹ ਮੈਨੂੰ ਨਹੀਂ ਦਿੰਦੇ ਮੈਨੂੰ ਨਹੀਂ ਦਿੰਦੇ ਹਾਂਜੀ ਕਿਉਂਕਿ ਉਹ ਚੀਜ਼ਾਂ ਦਾ ਡਿਸੀਜਨ ਮੇਰਾ ਨਹੀਂ ਹੈਗਾ ਕਿ ਮੈਂ ਕਿਸੇ ਨੂੰ ਕੰਮ 'ਚ ਰੱਖਣਾ ਨਹੀਂ ਰੱਖਣਾ ਉਹ ਹਰਮੀਤ ਭਾਜੀ ਮੰਨਾ ਢੱਲੋ ਠੀਕ ਆ ਇਹ ਡਿਸੀਜਨ ਲੈਂਦੇ ਸਾਰੇ ਦੇ ਭਰਾ ਠੀਕ ਹੈ ਹੁਣ ਦੂਜੀ ਗੱਲ ਇੱਥੇ ਕਿ ਇਹ ਵੀ ਆ ਜਾਂਦੀ ਹੈ ਕਿ ਆਪਾਂ ਇਹ ਲਾਈਨ 'ਚ ਫਿਰ ਕਦੋਂ ਤੋਂ ਆਏ ਲਾਈਕ ਵੀ ਇਹ ਸ਼ੌਂਕ ਸੀ ਜਾਂ ਆਪਾਂ ਫਿਰ ਇਹ ਕਿਵੇਂ ਇਸ ਲਾਈਨ 'ਚ ਇੱਥੋਂ ਤੱਕ ਕਿਵੇਂ ਪਹੁੰਚੇ ਆਪਣੀ ਥੋੜੀ ਜਿਹੀ ਹਿਸਟਰੀ ਵੀ ਦੱਸੀ ਜਾਵੇ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਵੀ ਤੁਸੀਂ ਇੱਥੇ ਪਹੁੰਚੇ ਕਿਵੇਂ ਐਡਾ ਵੱਡਾ ਤੁਸੀਂ ਵਰਕਸ਼ਾਪ ਖੋਲ੍ਹੀ ਐਡੀ ਦੂਰੋਂ ਟਰੈਕਟਰ ਆ ਰਿਹਾ ਇੰਨਾ ਪਿਆਰ ਮਿਲ ਰਿਹਾ ਕਿੱਥੋਂ ਇਹ ਕਿਵੇਂ ਪਹੁੰਚਿਆ ਦਿਮਾਗ 'ਚ ਕਿਵੇਂ ਆਈ ਚੀਜ਼ ਨਹੀਂ ਇਹ ਵੱਡਾ ਨਹੀਂ ਹੈਗਾ ਨਾਰਮਲ ਹੀ ਹੈ ਮੇਰੇ ਹਿਸਾਬ ਨਾਲ ਤੇ ਠੀਕ ਹੈ ਜੀ ਅੱਛਾ
ਇਹ ਸਰ ਆਪਾਂ ਜਦੋਂ ਮੈਂ 8ਵੀਂ ਕਲਾਸ ਪੜ੍ਹਦਾ ਸੀ ਨਾ ਸਿਰਫ ਮੈਂ 8 ਪਾਸ ਹਾਂ ਠੀਕ ਹੈ ਜੀ ਠੀਕ ਆ ਇਹ ਮੇਰਾ ਬ੍ਰਦਰ 10 ਪਾਸ ਆ ਸਗੋਂ ਮੈਂ 8 ਪਾਸ ਹਾਂ ਠੀਕ ਹੈ ਠੀਕ ਆ ਜਦੋਂ 8ਵੀਂ ਦੇ ਪੇਪਰ ਦਿੱਤੇ ਤਾਂ ਮੇਰੀ ਭੂਆ ਜੀ ਆਏ ਠੀਕ ਹੈ ਜੀ ਠੀਕ ਆ ਮੇਰੇ ਫੁੱਫੜ ਜੀ ਆਏ ਅਤੇ ਉਹਨਾਂ ਨੇ ਮੈਨੂੰ ਮਤਲਬ ਮੇਰੇ ਉਸਤਾਦ ਜੀ ਜਿਹੜੇ ਮੇਰੇ ਗੁਰੂ ਜੀ ਆ ਠੀਕ ਹੈ ਠੀਕ ਆ ਸਤਿਕਾਰਯੋਗ ਭੁਪਿੰਦਰ ਸਿੰਘ ਜਿਹਨੂੰ ਭਿੰਦਾ ਕਹਿੰਦੇ ਹੈ ਨਾ ਉਹ ਘੁਮਾਉਣ ਵਰਕਸ਼ਾਪ ਆ ਮੈਨੂੰ ਉੱਥੇ ਸਾਡਾ ਇਹ ਵੀ ਤੂੰ ਸਕੂਲ ਦਾ ਮਤਲਬ ਜਦੋਂ 8ਵੀਂ ਦੇ ਪੇਪਰ ਹੋ ਜਾਂਦੇ ਆ ਤੂੰ ਫ੍ਰੀ ਫਰੇਂਗਾ ਮਹੀਨਾ ਡੇਢ ਮਹੀਨਾ ਅਤੇ ਤੂੰ ਮਹੀਨਾ ਡੇਢ ਮਹੀਨਾ ਦੁਕਾਨ 'ਤੇ ਲਾ ਲਾ ਮੁੜ ਕੇ ਫਿਰ ਸਕੂਲੇ ਆਪਾਂ ਜਾਵਾਂਗੇ ਜੋ ਛੁੱਟੀ ਕਿਹੜੇ ਸਾਲ ਦੀਆਂ ਗੱਲਾਂ ਨੇ ਇਹ ਸਰ 1996 ਦੀ ਗੱਲ 96 ਮਤਲਬ ਉਸ ਟਾਈਮ 'ਤੇ ਮੈਨੂੰ ਮੈਂ ਵੀ ਮੰਨਦਾ ਵੀ ਚੀਜ਼ ਜਾਇਜ਼ ਹੁੰਦੀ ਸੀ ਉਦੋਂ ਲੋਕ ਕਹਿੰਦੇ ਵਿਹਲੇ ਨਹੀਂ ਰਹਿਣਾ ਵੀ ਤੁਸੀਂ ਕਿਤੇ ਨਾ ਕਿਤੇ ਕੰਮ ਸਿੱਖ ਲਓ ਜਾਂ ਕਰ ਲਓ ਠੀਕ ਹੈ ਅਤੇ ਫਿਰ ਉੱਥੇ ਮੈਂ ਵਰਕ ਕੀਤਾ ਵਾ ਆਪਣੇ ਗੁਰੂ ਜੀ ਕੋਲ ਸਿਰਫ ਇੱਕੋ ਵਰਕਸ਼ਾਪ 'ਤੇ ਆਪਣੇ ਉਸਤਾਦ ਕੋਲ ਠੀਕ ਹੈ ਜੀ ਠੀਕ ਆ ਠੀਕ ਹੈ ਅਤੇ ਉੱਥੇ ਮੈਂ ਵਰਕ ਕੀਤਾ ਵਾ 7 ਸਾਲ 9 ਮਹੀਨੇ ਹਾਂਜੀ ਠੀਕ ਹੈ ਅਤੇ ਫਿਰ ਆਪਾਂ ਜਿਹੜੀ ਵਰਕਸ਼ਾਪ ਆਈ ਆ ਠੀਕ ਹੈ ਸ਼ਾਇਦ 2003 ਦੇ ਦੂਜੇ ਤੀਜੇ ਚੌਥੇ ਮਹੀਨੇ ਦੇ ਵਿੱਚ ਆਪਾਂ ਵਰਕਸ਼ਾਪ ਇੱਥੇ ਆਪਣੀ ਪਾਈ ਕਿਰਾਏ 'ਤੇ ਹਾਂਜੀ ਇੱਕ ਦੁਕਾਨ ਕਿਰਾਏ 'ਤੇ ਲਈ ਹੋਈ ਸੀ ਉਹਦੇ ਨਾਲ ਅੱਡੇ ਦੇ ਵਿੱਚ ਵਰਕਸ਼ਾਪ ਵੀ ਆਪਣੀ ਠੀਕ ਹੈ ਅਤੇ ਉਦੋਂ ਮੈਂ ਵੈਸੇ ਗੱਡੀਆਂ ਦਾ ਕੰਮ ਵੀ ਕੀਤਾ ਠੀਕ ਹੈ ਕੰਬਾਈਨਾਂ ਦਾ ਕੰਮ ਵੀ ਕੀਤਾ JCB ਦਾ ਵੀ ਵਰਕ ਕੀਤਾ ਸਾਰਾ ਕੁਝ ਕੀਤਾ ਮਤਲਬ ਜਦੋਂ ਕੰਮ ਕਰਨ ਹੀ ਲੱਗ ਰਹੇ ਸਭ ਕੁਝ ਕਰੋ ਮਸਲਾ ਪੈਸੇ ਦਾ ਜੀ ਪੈਸੇ ਖੜਨੇ ਘਰ ਖੜਨੇ ਠੀਕ ਹੈ ਅਤੇ ਉਹ ਤੋਂ ਬਾਅਦ ਫਿਰ ਆਪਾਂ ਇੱਧਰ ਬਾਅਦ ਸ਼ਿਫਟ ਹੋਏ ਹਾਂਜੀ ਸਰ ਆਪਾਂ ਇੱਥੇ 2008 'ਚ ਵਰਕਸ਼ਾਪ ਆਈ ਆ ਠੀਕ ਹੈ ਜੀ ਅਤੇ ਹੁਣ ਫਿਰ ਬਾਅਦ 'ਚ ਆਪਾਂ ਇਕੱਲੇ ਟਰੈਕਟਰਾਂ ਦਾ ਹੀ ਰੱਖ ਲਿਆ ਇਹ ਟਰੈਕਟਰ ਸਰ ਆਪਾਂ 2006 ਤੋਂ ਬਾਅਦ ਹੀ ਟਰੈਕਟਰ ਕਰਤੇ ਸੀ 5-6 ਜੀ ਕਰਤੇ ਅਤੇ ਟਰਬੋ ਕਰਦੇ ਨੂੰ ਕਿੰਨਾ ਚਿਰ ਹੋ ਗਿਆ ਟਰਬੋ ਸਰ 2012-13 ਦੇ ਵਿੱਚ ਪਹਿਲੀ ਟਰਬੋ ਲਾਈ ਆਪਾਂ ਸੋਨਾਲੀਕਾ ਉਹ ਤੋਂ ਬਾਅਦ ਫਿਰ ਚੱਲ ਉਹ ਵੀ ਬਾਊ ਭਾਈ ਨੇ ਲਵਾਈ ਹੋਰ ਨਾ ਠੀਕ ਹੈ ਕਹਿੰਦੇ ਵੀ ਜ਼ੋਰ ਚਾਹੀਦਾ ਵਾ ਠੀਕ ਹੈ ਮੈਂ ਕਿਹਾ ਜ਼ੋਰ ਚਾਹੀਦਾ ਆਪਾਂ ਥੋੜ੍ਹਾ ਤੁਹਾਨੂੰ ਪਤਾ ਪੰਪ ਨਾਲ ਪੰਗੇ ਪੁੰਗੇ ਲੈ ਕੇ ਵਧਾ ਦਿੱਤਾ ਕਹਿੰਦੇ ਨਹੀਂ ਹੋਰ ਚਾਹੀਦਾ ਵਾ ਇਹ ਨੰਗਲ ਝੌਰ ਟਰੈਕਟਰ ਲੱਗਾ ਜੇ ਵੀ ਅਤੇ ਅੱਜ ਤੱਕ ਮਤਲਬ ਟਰਬੋ ਖਰਾਬ ਹੀ ਨਹੀਂ ਹੋਈ ਅਸੀਂ ਸਾਡੇ ਆਪ ਦਿਮਾਗ 'ਚ ਆਈ ਵੀ ਟਰਬੋ ਲਾ 30 ਸਾਲ ਕੱਢੂ 2 ਕੱਢੂ 3 ਕੱਢੂ ਹਜੇ ਉਹ ਵੀਰ ਜੀ ਦੀ ਮੇਰੇ ਦੀ ਕੇਅਰ ਵੀ ਹੈ ਨਹੀਂ ਵਾਲੀ ਕੋਈ ਹਾਂਜੀ ਕਿਉਂਕਿ ਉਹਦੇ ਬੰਦੇ ਪਾਇਲਟ ਟਰੈਕਟਰ ਚਲਾਉਂਦੇ ਆ ਡਰਾਈਵਰ ਟਰੈਕਟਰ ਚਲਾਉਂਦੇ ਆ ਆਪ ਤੇ ਮਤਲਬ ਉਹਦਾ ਇੱਕ ਬ੍ਰਦਰ ਅਮਰੀਕਾ ਵਾ ਠੀਕ ਆ ਜੀਪ ਜੂਪ ਰੱਖੀ ਸ਼ੌਂਕੀ ਬੰਦਾ ਵਾ ਠੀਕ ਹੈ ਤਾਂ ਕਰਕੇ ਅਤੇ ਹਜੇ ਤੱਕ ਟਰਬੋ ਦੀ ਕੋਈ ਦਿੱਕਤ ਨਹੀਂ ਹੈ ਹਾਂਜੀ ਠੀਕ ਇਹ ਵੀ ਗੱਲ ਬਾਈ ਤੁਹਾਨੂੰ ਕਲੀਅਰ ਕਰ ਦਿੰਦੇ ਸੀ ਬਾਈ ਬਹੁਤ ਪੁਰਾਣੇ ਨੇ ਇਸ ਚੀਜ਼ 'ਤੇ ਇਸ ਕਰਕੇ ਮੋਡੀਫਿਕੇਸ਼ਨ ਟਰੈਕਟਰਾਂ ਦੀ ਗੱਲ ਕਰ ਲਈਏ ਜੇ ਭਾਈ ਆਪਾਂ ਕਿੰਨੇ ਹੌਸ ਪਾਵਰ ਜਾਂ ਕਿੰਨੇ ਛੋਟੇ ਟਰੈਕਟਰ ਤੋਂ ਲੈ ਕੇ ਆਪਾਂ ਕਿਹੜੇ ਕਿਹੜੇ ਟਰੈਕਟਰ ਤੱਕ ਦਾ ਕੰਮ ਕਰ ਲੈਂਦੇ ਲਾਈਕ ਕਿਸੇ ਵੀ ਬ੍ਰਾਂਡ ਦਾ ਟਰੈਕਟਰ ਹੋਵੇ ਜਾਂ ਕੁਛ ਵੀ ਹੋਵੇ ਕੀ ਆਉਂਦਾ ਇਹ 'ਚ ਕਿਸੇ ਵੀ ਬ੍ਰਾਂਡ ਦਾ ਟਰੈਕਟਰ ਹੋਵੇ ਉਹਨੂੰ ਅਸੀਂ ਮੋਡੀਫਿਕੇਸ਼ਨ ਦੇਵਾਂਗੇ ਪਰ ਜ਼ਿਆਦਾਤਰ ਆਪਾਂ ਨਵੇਂ ਟਰੈਕਟਰ ਨੂੰ ਮੋਡੀਫਿਕੇਸ਼ਨ ਦੇਣ ਦਾ ਰੀਜ਼ਨ ਕਿ ਜਿੱਦਾਂ ਆਪਾਂ ਪਾਵਰ ਟਰੈਕਟਰ ਦੀ ਵਧਾਉਂਦੇ ਹਾਂ ਜਾਂ ਜਿੱਦਾਂ ਤੁਸੀਂ ਮੈਨੂੰ ਵੀਡੀਓ 'ਚ ਟਰੈਕਟਰ ਚਲਾਉਂਦੇ ਵੇਂਦੇ ਜੇ ਵੀ ਗੁੱਲੇ ਕਰਤੇ ਬਹੁਤ ਜ਼ਿਆਦਾ ਲੋਡ ਪਾਉਂਦਾ ਮੈਂ ਹੈ ਨਾ ਉਹਦੇ 'ਚ ਕੀ ਹੁੰਦਾ ਵੀ ਜ਼ਿਆਦਾ ਟਰੈਕਟਰ ਚੱਲਿਆ ਹੋਇਆ ਜ਼ਿਆਦਾ ਪੁਰਾਣਾ ਮਾਡਲ ਹੋਇਆ ਫਿਰ ਉਹਦਾ ਹਿੱਸੇ 'ਚੋਂ ਕੁਝ ਪਹਿਲੇ ਹੀ ਘਸਿਆ ਹੁੰਦਾ ਸਮਾਨ ਪਾਰਟਸ ਇੰਜਨ ਦਾ ਵੀ ਘਸੇ ਹੁੰਦੇ ਆ ਗੇਅਰ ਦੇ ਵੀ ਘਸੇ ਹੁੰਦੇ ਆ ਫਿਰ ਉਹਦੇ ਵਿੱਚੋਂ ਕੁਛ ਵੀ ਟੁੱਟ ਸਕਦਾ ਚਾਂਸ ਹੁੰਦੇ ਆ ਫਿਰ ਆਪਾਂ ਚਾਹੁੰਦੇ ਨਹੀਂ ਯਾਰ ਉਹ ਚੀਜ਼ ਦਾ ਕਿ ਕਿਸਾਨ ਭਰਾ ਦਾ ਨੁਕਸਾਨ ਨਾ ਹੋਵੇ ਆਪਾਂ ਜ਼ਿਆਦਾ ਡਾਊਨ ਮਾਡਲ ਨੂੰ ਵੀ ਮੋਡੀਫਿਕੇਸ਼ਨ ਨਹੀਂ ਦਿੰਦੇ ਅਤੇ ਦਿੰਦੇ ਵੀ ਆ ਫਿਰ ਉਹਨੂੰ ਕਹੀਦਾ ਵੀਰ ਜੀ ਆਹ ਚੀਜ਼ ਵਰਕ ਹੋਣਾ ਵਾ ਜਾਂ ਆਹ ਚੀਜ਼ ਇੱਦਾਂ ਹੋ ਸਕਦੀ ਆ ਜੇ ਹੁਣ ਕਰਾਉਣਾ ਹੁਣ ਕਰਾ ਲਓ ਨਹੀਂ ਤਾਂ ਬਾਅਦ 'ਚ ਕਰਾ ਲਓ ਬਾਅਦ 'ਚ ਕਰਾ ਲਓ ਕਰਾਉਣਾ ਪੈਣਾ ਕਰਾਉਣਾ ਤੋੜ ਦੇਣਾ ਸਰ ਉਹਨੇ ਸਾਰਾ ਤੋੜ ਕਿਉਂਕਿ ਪਾਵਰ ਜਿਹੜੀ ਆ ਕਹਿ ਸਕਦੇ ਹਾਂ ਵੀ 10 ਤੋਂ 15 HP ਜਿਹੜੀ ਜੋ ਪ੍ਰੋਡਿਊਸ ਕਰਦਾ ਟਰੈਕਟਰ ਫਿਰ ਆਪਾਂ ਵੀ ਕਹਿਣਾ ਵਾ ਵੀ ਪਿੰਡ ਦੇ ਵਿੱਚ ਸਭ ਤੋਂ ਵਧੀਆ ਟਰੈਕਟਰ ਚੱਲਣ ਡਿਆ ਸਾਡਾ ਆਪਾਂ ਹੱਲ ਦੱਬ ਕੇ ਲਾਉਣੀ ਟਰਾਲੀ 'ਤੇ ਲਾਉਣਾ ਚਲਾਉਣਾ ਜਿੱਥੇ ਮਰਜ਼ੀ ਹਾਂਜੀ ਠੀਕ ਹੈ ਅਤੇ ਜੇ ਭਾਈ ਜਿੱਦਾਂ ਕਿ ਮੰਨ ਲਓ ਕਿ ਟਰਬਰ ਹੀ ਟਰਬੋ ਲਾਉਣਾ ਹੈ ਨਾ ਹਾਂਜੀ ਇਹਨੂੰ ਕਿੰਨਾ ਕੁ ਟਾਈਮ ਲੱਗਦਾ ਕਿੰਨੇ ਦਿਨ ਦਾ ਜਾਂ ਤੁਸੀਂ ਕਿੰਨਾ ਟਾਈਮ ਲੈਂਦੇ ਹੋ ਵੀ ਟਰੈਕਟਰ ਛੱਡਣ ਤੋਂ ਬਾਅਦ ਕਿੰਨੇ ਟਾਈਮ 'ਚ ਇਹ ਲੱਗ ਜੂਗਾ ਵੇਖੋ ਸਰ ਇਹ ਕਨਫਰਮ ਨਹੀਂ ਹੁੰਦਾ ਵੈਸੇ ਆਈਡੀਆ ਦੇ ਦਿੰਦਾ ਇੱਕ ਟਰੈਕਟਰ ਨੂੰ ਮੈਂ 5 ਤੋਂ 10 ਦਿਨ ਲੱਗ ਜਾਂਦੇ ਆ ਕਿਉਂਕਿ ਇਹ ਮਸ਼ੀਨਰੀ ਆ ਅਗਰ ਆਪਾਂ ਟਰੈਕਟਰ ਪ੍ਰੋਪਰ ਲਾਇਆ ਵਾ ਹਾਂ ਸਾਡੇ ਕੋਲ ਲਾਉਂਦੇ ਸਮੇਂ ਵੀ ਕਈ ਵਾਰ ਟਰਬੋ ਟੁੱਟ ਜਾਂਦੀ ਕੋਈ ਹੋਰ ਪਾਰਟ ਵੀ ਟੁੱਟ ਸਕਦਾ ਇਸ ਕਰਕੇ ਕਈ ਵਾਰ ਟਾਈਮ ਵੱਧ ਲੱਗ ਜਾਂਦਾ ਵਾ ਕਈ ਵਾਰ ਬੱਤੀ ਬੰਦ ਹੋ ਜੇ ਕੋਈ ਨਿੱਕੀ ਮੋਟੀ ਚੀਜ਼ ਦੀ ਕੋਈ ਇਸ਼ੂ ਪੈ ਹੋ ਜਾਂਦਾ ਮਤਲਬ ਉਦਾਂ ਆ ਵੀ 10 ਦਿਨ ਤੋਂ ਵਿੱਚ ਵਿੱਚ ਆਪਾਂ ਟਰਬੋ ਲਾਉਂਦੇ ਆ 15 ਦਿਨ ਚ ਨਹੀਂ ਲਾਉਂਦੇ 15 ਦਿਨ ਮੰਨ ਕੇ ਨਹੀਂ 15 ਨਹੀਂ ਸਰ ਕਹਿ ਸਕਦੇ 5-6 ਦਿਨ 7 ਦਿਨ ਹਫ਼ਤੇ ਦੇ ਅੰਦਰ ਟਰਬੋ ਲੱਗ ਜੂ ਪਰ ਪ੍ਰੋਪਰ ਟਾਈਮ ਫਿਰ ਕੀ ਹੁੰਦਾ ਵੀ ਜਦੋਂ ਵਰਕਸ਼ਾਪ ਤੇ ਟਰੈਕਟਰ ਹੁੰਦੇ ਆ ਸਾਡਾ ਪਿਆਰ ਹੀ ਇੰਨਾ ਪੈ ਜਾਂਦਾ ਵਾ ਕਸਟਮਰ ਦੇ ਨਾਲ ਨਾ ਉਹਨੂੰ ਲੱਗਦਾ ਵੀ ਅਸੀਂ ਗੈਰਜ ਤੇ ਗਏ ਕਿਸੇ ਦੀ ਤੇ ਨਾ ਸਾਨੂੰ ਲੱਗਦਾ ਕਸਟਮਰ ਆਇਆ ਉਹ ਫਿਰ 1-2 ਦਿਨ ਤਾਂ ਠਾਂ ਜੇ ਕੋਈ ਚੱਕਰ ਨਹੀਂ ਇਸ਼ੂ ਬਣਿਆ ਨਹੀਂ ਅੱਜ ਤੱਕ ਇਹ ਵੀ ਗੱਲ ਮੈਂ ਗੱਲ ਕਰਦਾ ਜਦੋਂ ਦੂਰ ਵਾਲੇ ਬੰਦੇ ਕਈ ਵਾਰੀ ਆਉਂਦੇ ਹਨ ਉਹਨਾਂ ਨੂੰ ਵਾਟ ਵੀ ਬੜੀ ਪੈਂਦੀ ਹੈ ਹਾਂਜੀ ਦੂਰ ਵਾਲਿਆਂ ਨੂੰ ਸਰ ਆਪਾਂ ਜਦੋਂ ਟਰੈਕਟਰ ਸੱਦ ਕੇ ਠੀਕ ਹੈ ਜੀ ਆਪਾਂ ਟਰੈਕਟਰ ਦੀ ਪਹਿਲਾਂ ਵੀ ਟਰਾਈ ਲੈਂਦੇ ਆ ਠੀਕ ਹੈ ਮੋਡੀਫਿਕੇਸ਼ਨ ਹੋਣ ਤੋਂ ਕੰਪਨੀ ਫਿਟ ਟਰੈਕਟਰ ਜਦੋਂ ਸਾਡੇ ਕੋਲ ਆਉਂਦਾ ਵਾ ਆਪਾਂ ਉਹਦੀ ਟਰਾਈ ਲੈ ਕੇ ਵੀਡੀਓ ਬਣਾ ਲੈਣੀ ਆ ਠੀਕ ਹੈ ਜਿੱਦਣ ਆਪਾਂ ਆਪਣੀ ਮੋਡੀਫਿਕੇਸ਼ਨ ਦੇਣ ਤੋਂ ਬਾਅਦ ਟਰੈਕਟਰ ਚਲਾਉਣਾ ਵਾ ਠੀਕ ਹੈ ਫਿਰ ਉਦੋਂ ਵੀਡੀਓ ਪਹਿਲਾਂ ਇਹਦੀ ਲੱਗੀ ਹੁੰਦੀ ਮਗਰ ਪਿੱਛੇ ਵਾਲਾ
ਦੂਜਾ ਜਿਹੜਾ ਵੀਡੀਓ ਵੇਖ ਰਿਹਾ ਹੁੰਦਾ ਵੀ ਯਾਰ ਇਹ ਬ੍ਰੇਕ ਮਾਰ ਦਿੰਦਾ ਵਾ ਜਾਂ ਲਿਫਟ ਥੱਲੇ ਸੁੱਟ ਦਿੰਦਾ ਜਾਂ ਚੁੱਕ ਜਾਂਦਾ ਕਈ ਵੀ ਤੁਹਾਨੂੰ ਪਤਾ ਕਿੰਨਾ ਹੋ ਜਾਂਦਾ ਨਹੀਂ ਉਹ ਤੇ ਗੱਲ ਹੈ ਤੇ ਇੱਕ ਟਰੈਕਟਰ ਨੂੰ ਕਰਨ ਦੀ ਆਪਾਂ ਕਿੰਨੀ ਕੁ ਕੋਸਟ ਰੱਖੀ ਹੈ ਮੰਨ ਲਓ ਵੀ ਹੁਣ ਆਪਾਂ 36-30 ਕਰਾ ਲਿਆ ਹਨਾ ਤੇ ਜਾਂ ਕੋਈ ਨਾਰਮਲ ਵੀ ਕਰਾਉਣ ਡਿਆ ਇੱਕ ਅੰਦਾਜ਼ਾ ਪ੍ਰਾਈਸ ਇੱਕ ਆਈਡੀਆ ਮੈਨੂੰ ਪਤਾ ਆਈਡੀਆ ਦੇ ਸਕਦੇ ਤੁਹਾਨੂੰ ਉਹਦਾ ਕਾਰਨ ਇਹ ਆ ਵੀ ਘੱਟ ਤੋਂ ਘੱਟ ਕੋਈ ਵੀ ਟਰੈਕਟਰ ਨੂੰ ਆਪਾਂ ਮੋਡੀਫਿਕੇਸ਼ਨ ਦਿੰਦੇ ਆਪਾਂ ਨਿਊ ਲੈਂਡ ਦੀ ਗੱਲ ਕਰਦੇ ਹਾਂ ਉਹਦਾ ਆਪਣਾ 30 ਤੋਂ ਪਲੱਸ ਪਲੱਸ ਪੈਸੇ ਲੱਗਦੇ ਆ 35 ਵੀ ਲੱਗ ਜਾਂਦਾ ਵਾ 30-35 ਦੇ ਵਿੱਚ ਵਿੱਚ ਇਹ ਤੋਂ ਉੱਤੇ ਵੀ ਮੋਡੀਫਿਕੇਸ਼ਨ ਹੈਗੀ ਆ ਜੇ ਆਪਾਂ ਹੋਰ ਪਾਵਰ ਵਧਾਉਣੀ ਆ ਫਿਰ ਕਹਿ ਸਕਦੇ ਹਾਂ ਵੀ 60,000 ਰੁਪਏ ਵੀ ਲੱਗ ਜਾਂਦਾ ਵੱਧ ਤੋਂ ਵੱਧ ਪਰ ਜਿਹੜੀ ਆਪਾਂ ਟਰੈਕਟਰ ਜ਼ਿਆਦਾ ਪਾਵਰ ਉਹ ਜਿਹੜੀ 60,000 ਵਾਲੀ ਪਾਵਰ ਲਾ ਲਓ ਜਾਂ 65 ਵਾਲੀ ਉਹ ਲਾਓ ਵੀ ਤਵੇ ਮੁਕਾਬਲੇ ਵਗੈਰਾ ਜਾਂ ਕਿਤੇ ਟੋਜਨ ਸ਼ੋਜਨ ਜ਼ਿਆਦਾ ਅੱਤ ਕਰਾਉਣੀ ਉਦੋਂ ਨਹੀਂ ਤਾਂ ਜਿਹੜੀ 30-35 ਦੀ ਮੋਡੀਫਿਕੇਸ਼ਨ ਆ ਪੂਰੀ ਜਿੱਦਾਂ ਵੀਡੀਓ 'ਚ ਤੁਸੀਂ ਇਹਦੀ ਅੱਤ ਕਰਾਏਗਾ ਟਰੈਕਟਰ ਮੋਡੀਫਿਕੇਸ਼ਨ ਤੋਂ ਬਾਅਦ ਡੀਜ਼ਲ ਖਰਚਾ ਘੱਟ ਜਾਏਗਾ ਪਾਵਰ ਤੁਹਾਡੀ ਸਾਹਮਣੇ ਉਹ ਵੀ ਸਾਹਮਣੇ ਹਾਂਜੀ ਠੀਕ ਹੈ ਇਹ ਵੀ ਚੀਜ਼ ਬਾਈ ਤੁਹਾਨੂੰ ਕਲੀਅਰ ਇਹ ਸਪੈਸ਼ਲ ਐਡੀਸ਼ਨ ਦਾ ਰੇਟ ਆ ਜਿਹੜਾ ਸੁਪਰ ਆ ਉਹਤੇ 50,000 ਵੀ ਲੱਗ ਸਕਦਾ ਵਾ 60 ਵੀ ਲੱਗ ਸਕਦਾ 65 ਵੀ ਲੱਗ ਸਕਦਾ ਮਤਲਬ ਸਾਰੇ ਬਹੁਤ ਤਰ੍ਹਾਂ ਦੀ ਮੋਡੀਫਿਕੇਸ਼ਨ ਆ ਜਿੱਦਾਂ ਹੀ ਜਿੱਦਾਂ ਦੀ ਕਰਾਉਣੀ ਚਾਹੁੰਦੇ ਹੋ ਆਪਾਂ ਬਹਿ ਕੇ ਕਾਊਂਟਰ ਤੇ ਗੱਲ ਕਰਦੇ ਹਾਂ ਭਾਜੀ ਵੀ ਇਹ ਮੋਡੀਫਿਕੇਸ਼ਨ ਦੇ ਨਾਲ ਇਦਾਂ ਦਾ ਚੱਲੇਗਾ ਉਹ ਸਾਰਾ ਪ੍ਰੋਪਰ ਪਹਿਲਾਂ ਦੱਸਿਆ ਜਾਂਦਾ ਅੱਛਾ ਤੇ ਮੰਨ ਲਓ ਜੇ ਭਾਈ ਤੁਸੀਂ ਸਾਰਾ ਕੁਝ ਦੱਸ ਦੋ ਜੇ ਕਿਨੇ ਬੁਕਿੰਗ ਕਰਾਉਣੀ ਹੈ ਤੇ ਕਿੰਨਾ ਜਿਹੜਾ ਟਾਈਮ ਪਹਿਲਾਂ ਤੁਹਾਨੂੰ ਬੁਕਿੰਗ ਤੁਹਾਨੂੰ ਦੱਸਣਾ ਪੈਣਾ ਟਰੈਕਟਰ ਬਾਰੇ ਬੁਕਿੰਗ ਸਰ ਆਪਾਂ ਜ਼ਿਆਦਾਤਰ ਇਹੋ ਗੱਲ ਕਹਿੰਦੇ ਵੀ ਵਰਕਸ਼ਾਪ ਤੇ ਆ ਕੇ ਮਿਲੋ ਕਿਉਂਕਿ ਫੋਨ ਤੇ ਉਹ ਗੱਲ ਨਹੀਂ ਹੋ ਸਕਦੀ ਜਿਹੜੀ ਆਪਾਂ ਫੇਸ ਟੂ ਫੇਸ ਕਰਦੇ ਹਾਂ ਜਿਸ ਤਰੀਕੇ ਦਾ ਵਰਕ ਹੁੰਦਾ ਇਹ ਨਹੀਂ ਹੈਗਾ ਕਿ ਸਮਾਨ ਫੜਿਆ ਤੇ ਕਹਿ ਦੇਣਾ ਹਾਂ ਇਹ ਵੀ ਗੱਲ ਹੈ ਠੀਕ ਹੈ ਜੀ ਇਹ ਜਿਹੜਾ ਸਿਸਟਮ ਆ ਇਹ ਮਿਲ ਕੇ ਗੱਲ ਕਰਦੀ ਭਾਜੀ ਤੁਹਾਡਾ ਮਾਡਲ ਕਿਹੜਾ ਟਰੈਕਟਰ ਆ ਕਈ ਟਰੈਕਟਰ ਇਦਾਂ ਦੇ ਉਹਨਾਂ ਦੇ ਅੰਦਰੋਂ ਇੰਜਨ ਚੋਂ ਪਾਰਟ ਚੇਂਜ ਕਰਨੇ ਪੈਂਦੇ ਆਪਾਂ ਨੂੰ ਕੁਝ ਟਰੈਕਟਰ ਇਦਾਂ ਦੇ ਬਿਲਕੁਲ ਇੰਜਨ ਨੂੰ ਹੱਥ ਵੀ ਨਹੀਂ ਲਾਉਣਾ ਪੈਂਦਾ ਉਹ ਫਿਰ ਪੰਪ ਵਗੈਰਾ ਲਾ ਲਓ ਟਰਬੋ ਤੋਂ ਹਨਾ ਹੋਰ ਟੈਮ ਸ਼ੈਮ ਉੱਥੋਂ ਕਰਨਾ ਪੈਂਦਾ ਇੱਕ ਕਰ ਇੱਕ ਦਿਨ ਰੱਖ ਦਿੰਦੇ ਹਾਂ ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿਹੜੇ ਦਿਨ ਮਿਲਾਂਗੇ ਆਪਾਂ ਮੇਰੇ ਹਿਸਾਬ ਨਾਲ ਐਤਵਾਰ ਤੇ ਆਪਾਂ ਨੂੰ ਕਿਤੇ ਜਾਣ ਦੀ ਲੋੜ ਪੈ ਜਾਂਦੀ ਕਿਤੇ ਕਦੀ ਹਨਾ ਤੇ ਜਾਣਾ ਵੀ ਚਾਹੀਦਾ ਆਪਾਂ ਇੱਕ ਸ਼ਨੀਵਾਰ ਦਾ ਟਾਈਮ ਰੱਖਾਂਗੇ ਵੀ ਸ਼ਨੀਵਾਰ ਆਪਾਂ ਤੁਹਾਨੂੰ ਮਿਲ ਸਕਦੇ ਹਾਂ ਜੇ ਕਿਸੇ ਨੇ ਦੂਰ ਨੇੜੇ ਵਾਲੇ ਦੂਰ ਨੇੜੇ ਵਾਲੇ ਨੇ ਜਦੋਂ ਆਓ ਅਗਰ ਮੈਂ ਨਹੀਂ ਹੈਗਾ ਮੇਰਾ ਛੋਟਾ ਬ੍ਰਦਰ ਹੈਗਾ ਵਾ ਠੀਕ ਹੈ ਅਗਰ ਇਹ ਵੀ ਇੱਥੇ ਕਿਤੇ ਬਿਜੀ ਆ ਤੇ ਹਰਮੀਤ ਭਾਜੀ ਹੈਗੇ ਆ ਅਜਮੇਰ ਭਾਜੀ ਹੈਗੇ ਆ ਠੀਕ ਹੈ ਮਿਲ ਸਕਦੇ ਹਾਂ ਹਾਂਜੀ ਤੇ ਬਾਕੀ ਭਾਈ ਤੁਸੀਂ ਵਰਕਸ਼ਾਪ 'ਚ ਕਿੰਨੇ ਤੋਂ ਕਿੰਨੇ ਅਵੇਲੇਬਲ ਹੁੰਦੇ ਹੋ ਸਰ ਤੁਹਾਨੂੰ ਦੱਸਿਆ ਵੀ ਵਰਕਸ਼ਾਪ ਦੇ ਵਿੱਚ ਮਤਲਬ ਜੇ ਕਿਸੇ ਨੇ ਰੈਂਡਮ ਵੀ ਕੋਈ ਆ ਗਿਆ ਮੰਨ ਲਓ ਜੇ ਨਹੀਂ ਪਤਾ ਵੈ ਕਿੰਨੇ ਤੋਂ ਕਿੰਨੇ ਖੋਲਦੇ ਵੈਸੇ ਮੈਂ ਸਮਝ ਗਿਆ ਤੁਹਾਡੀ ਗੱਲ ਵਰਕਸ਼ਾਪ ਸਵੇਰੇ 8-9 ਵਜੇ ਸਰ ਖੁੱਲ ਜਾਂਦੀ ਆ ਖੁੱਲ ਜਾਂਦੀ ਆ ਤੇ ਰਾਤ ਮੰਨ ਲਓ ਵੀ 6-6:30 ਵਜੇ ਤੱਕ ਆਪਾਂ 6 ਵਜੇ ਤੱਕ ਸ਼ਟਰ ਜਿਹੜਾ ਅਪ ਹੁੰਦਾ ਤੋਂ ਬਾਅਦ ਚ ਨਹੀਂ ਹੁੰਦਾ ਨਹੀਂ ਹਾਂਜੀ ਤੇ ਬਾਈ ਬਹੁਤ ਲੰਬੀ ਹੋ ਜਾਣੀ ਹੈ ਵੀਡੀਓ ਇਸ ਕਰਕੇ ਮੈਂ ਇਹਨੂੰ ਛੋਟੀ ਹੀ ਰੱਖਦਾ ਸਿਰਫ ਮੇਰਾ ਮਕਸਦ ਸੀਗਾ ਬਾਈ ਬਾਰੇ ਦੱਸਣਾ ਕਿ ਕਿਵੇਂ ਇੱਥੇ ਪਹੁੰਚੇ ਕੀ ਸਿਸਟਮ ਹੈ ਕੀ ਕੰਮ ਕਰਦੇ ਆ ਕੀ ਵਰਕ ਕਰਦੇ ਆ ਬਾਕੀ ਤੁਹਾਨੂੰ ਡਿਟੇਲ ਸਾਰੀ ਬਾਈ ਨੇ ਦੇਤੀ ਜ਼ਿਆਦਾ ਡਿਟੇਲ ਵਾਸਤੇ ਮੈਂ ਤੇ ਉਹ ਸੁਜੈਸਟ ਕਰੂੰਗਾ ਕਿ ਬਾਈ ਕੋਲੇ ਆਓ ਬਾਈ ਕੋਲੇ ਆਓ ਤੁਸੀਂ ਇੱਥੇ ਮਿਲੋ ਬਹਿ ਕੇ ਚੀਜ਼ਾਂ ਵੇਖੋ ਐਗਜ਼ੈਕਟ ਤੁਹਾਨੂੰ ਲਾਈਵ ਵੀ ਬਾਈ ਦਿਖਾ ਸਕਦਾ ਚੀਜ਼ਾਂ ਵੀ ਇੱਦਾਂ ਭਾਈ ਨੇ ਦੱਸਿਆ ਪਈ ਬਿਲਕੁਲ ਭਾਅ ਜੀ ਆਪਣੀ ਵੇਖੋ ਵਰਕਸ਼ਾਪ ਦੇ ਵਿੱਚ ਕੋਈ ਸਿਗਰਟ ਜਿਹੜਾ ਵਾ ਉਹ ਕਾਊਂਟਰ ਨਹੀਂ ਲੱਗਾ ਆ ਤੁਸੀਂ ਅੰਦਰ ਪਾਰਟਸ ਚੈੱਕ ਕਰ ਸਕਦੇ ਜੀ ਜਾ ਕੇ ਵੀ ਕਿਹੜਾ ਪਾਰਟਸ ਆਪਾਂ ਲਾਉਣੇ ਆ ਕਿਹੜਾ ਨਹੀਂ ਲਾਉਣੇ ਮਤਲਬ ਜੋ ਹੈਗਾ ਬਿਲਕੁਲ ਖੁਲਮ ਖੁਲਾ ਤੇ ਇਸ ਕਰਕੇ ਉਹ ਵੀ ਚੀਜ਼ ਕਲੀਅਰ ਹੋ ਜੂ ਤੁਹਾਨੂੰ ਤਾਂ ਤੁਹਾਡੀ ਮਰਜ਼ੀ ਦਾ ਕੰਮ ਹੋਊਗਾ ਤੁਹਾਡੀ ਪਸੰਦ ਤੁਹਾਨੂੰ ਜਦੋਂ ਤੁਸੀਂ ਸੈਟੀਸਫਾਈਡ ਹੋ ਜਾਓਗੇ ਫਿਰ ਹੀ ਤੁਸੀਂ ਟਰੈਕਟਰ ਲੈ ਜਾਓ ਭਾਵੇਂ ਆਪਣਾ ਨਾ ਇਹ ਹਾਂਜੀ ਭਾਈ ਵੇਖੋ ਸੈਟੀਸਫਾਈ ਪਹਿਲਾਂ ਆਪਾਂ ਟਰਾਈ ਲੈਣੀ ਹੈ ਪਹਿਲਾਂ ਆਪਾਂ ਟਰੈਕਟਰ ਦੀ ਟਰਾਈ ਲੈਣੀ ਟਰੈਕਟਰ ਓਕੇ ਆ ਠੀਕ ਆ ਉਸ ਤੋਂ ਬਾਅਦ 'ਚ ਫਿਰ ਕਸਟਮਰ ਕਿਸਾਨ ਭਰਾ ਨੂੰ ਸੱਦਿਆ ਜਾਂਦਾ ਹਾਂਜੀ ਚਲੋ ਬਹੁਤ ਵਧੀਆ ਲੱਗਿਆ ਜੀ ਅੱਗੇ ਭਾਈ ਤੁਸੀਂ ਇੰਨਾ ਮਿਹਨਤੀ ਕੰਮ ਕਰਨੇ ਸਾਰੇ ਵੀਰਾਂ ਦੀ ਲੋੜ ਪੂਰੀ ਹੋਣ ਡਈ ਆ ਜ਼ਿਆਦਾ ਡਿਟੇਲ ਵਾਸਤੇ ਤੁਸੀਂ ਬਾਈ ਨੂੰ ਕਾਲ ਜਾਂ ਮਤਲਬ ਲਾਈਕ ਨੰਬਰ ਮੈਂ ਥੱਲੇ ਚਲਾ ਰਿਹਾ ਤੁਸੀਂ ਉੱਥੇ ਕਰ ਸਕਦੇ ਹੋ ਮਿਲਣ ਵਾਸਤੇ ਵੀ ਆ ਸਕਦੇ ਹੋ ਤੇ ਥੈਂਕ ਯੂ ਸੋ ਮਚ ਫਾਰ ਵਾਚਿੰਗ ਦਿਸ ਵਲੌਗ ਤੇ ਬਾਈ ਦਾ ਆਪਦਾ ਚੈਨਲ ਯੂਟਿਊਬ ਜ਼ਰੂਰ ਫੋਲੋ ਕਰ ਲਿਓ ਫੇਸਬੁੱਕ ਉੱਤੇ ਵੀ ਕਰ ਲਿਓ ਇੰਸਟਾਗ੍ਰਾਮ ਤੇ ਵੀ ਕਰ ਲਿਓ ਡੇਲੀ ਅਪਡੇਟਸ ਹੁੰਦੇ ਆ ਕਈ ਵਾਰੀ 3-3-4 ਵੀਡੀਓਜ਼ ਵੀ ਹੁੰਦੀਆਂ ਨੇ ਉਹ ਭਾਈ ਉਵੇਂ ਹੀ ਪਾਉਂਦਾ ਤਾਂ ਉਹ ਵੀ ਇੱਕ ਬਾਈ ਦੀ ਇੱਕ ਸ਼ੋਰਟੀ ਹੈ ਕਿ ਬਾਈ ਉੱਥੇ ਲਾਈਵ ਪਾਉਂਦਾ ਕੋਈ ਕਟਿੰਗ ਕਰਕੇ ਨਹੀਂ ਪਾਉਂਦਾ ਵੀ ਕੁਛ ਵੀ ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਕਿ ਯਾਰ ਬਾਈ ਨੇ ਉਹਦੇ ਵਿੱਚ ਇਦਾਂ ਬੋਲਤਾ ਬੋਲ ਉਹ ਕਟਿੰਗ ਨਹੀਂ ਕਰਦਾ ਲਾਈਵ ਚੱਲ ਰਿਹਾ ਟਰੈਕਟਰ ਬੰਦ ਹੋ ਗਿਆ ਤੇ ਹੋ ਗਿਆ ਨਹੀਂ ਤੇ ਨਹੀਂ ਇਦਾਂ ਦਾ ਕੋਈ ਰੱਟਾਂ ਵਾਲਾ ਨਹੀਂ ਕੱਟ ਕਰਕੇ ਤਾਂ ਬਾਕੀ ਲੋਕ ਕਰ ਲੈਂਦੇ ਇਦਾਂ ਦਾ ਕੁਛ ਨਹੀਂ ਇਸ ਕਰਕੇ ਉਹ ਵੀ ਇੱਕ ਬਾਈ ਦੀ ਹੈਗੀ ਗੱਲ ਤੇ ਬਹੁਤ ਵਧੀਆ ਲੱਗਿਆ ਵੀ ਬਾਈ ਨੇ ਇੰਨੀ ਮਿਹਨਤ ਕੀਤੀ ਆ ਤੁਹਾਡੇ ਸਾਰੇ ਆਪਾਂ ਕਿਸਾਨ ਭਰਾ ਕੋਈ ਪੁੱਛਦੇ ਆ ਤੁਸੀਂ ਵੀਡੀਓ 'ਚ ਮਹਿੰਦੇ ਜੇ ਇਹ ਨਹੀਂ ਹੈਗਾ ਕਿ ਆਪਾਂ ਖੁਦ ਬੋਲੀ ਜਾਂਦੇ ਹਾਂ ਟਰੈਕਟਰ ਵਧੀਆ ਚੱਲਣ ਡਿਆ ਵਾ ਟਰੈਕਟਰ ਅੱਤ ਕਰਾ ਰਿਹਾ ਨਹੀਂ ਉਹ ਕਿਸਾਨ ਭਰਾ ਹੀ ਜ਼ਿਮੀਂਦਾਰ ਭਰਾ ਹੀ ਦੱਸੇਗਾ ਵੀ ਟਰੈਕਟਰ ਚੱਲ ਰਿਹਾ ਕਿ ਨਹੀਂ ਅਸੀਂ ਉਹਨੂੰ ਕਹੀਦਾ ਵੀਰ ਜੀ ਅਸੀਂ ਕੋਈ ਗੱਲ ਨਹੀਂ ਪਹਿਲਾਂ ਸਮਝਾਈ ਦੀ ਵੀ ਤੂੰ ਇਸ ਤਰੀਕੇ ਨਾਲ ਵੀਡੀਓ 'ਚ ਕਹਿਣਾ ਜਾਂ ਇਸ ਤਰੀਕੇ ਨਾਲ ਕਹਿਣਾ ਆਪਾਂ ਕਹੀਦਾ ਵੀਰ ਜੀ ਜੇ ਟਰੈਕਟਰ ਚੱਲਦਾ ਬੋਲ ਦਿਓ ਵਧੀਆ ਚੱਲਦਾ ਨਹੀਂ ਚੱਲਦਾ ਬੋਲ ਦਿਓ ਨਹੀਂ ਚੱਲਦਾ ਠੀਕ ਹੈ ਥੈਂਕ ਯੂ